ਦੇਖੋ ਜੀ ਆਪਾਂ ਮੇਰੇ ਗੱਲ ਆਪਾਂ ਟੌਪਿਕ ਪੜਿਆ ਸੀ ਫੋਰਸ ਔਨ ਦਾ ਸਿੰਗਲ ਚਾਰਜ ਪਾਰਟੀਕਲ ਜਿਹਦਾ ਰਿਲੇਸ਼ਨ ਹੈ ਸੀ ਬਾ ਕਿਊ ਵੀ ਬੀ ਸਾਈਨ ਥੀਟਾ ਤੇ ਇੱਥੇ ਆਪਾਂ ਜਿਹੜਾ ਜਿੰਨੇ ਵੀ ਚਾਰਜ ਮੂਵਿੰਗ ਚਾਰਜ ਆ ਉਹਦੇ ਉੱਪਰ ਆਪਾਂ ਕਿਊ ਵੈਲਿਊ ਭਰ ਦਾਂਗੇ ਤਾਂ ਆਪਾਂ ਨੂੰ ਇਹ ਫੋਰਸ ਆ ਗਈ ਜੇ ਆਪਾਂ ਇਹ ਸਿੰਗਲ ਇੱਕ ਪ੍ਰੋਟੋਨ ਜਾਂ ਇਲੈਕਟ੍ਰੋਨ ਆ ਤਾਂ ਆਪਾਂ ਚਾਰਜ ਦੀ ਵੈਲਿਊ ਈ ਭਰ ਲੈਂਦੇ ਸੀ ਤੇ ਇੱਥੋਂ ਇਲੈਕਟ੍ਰੋਨ ਦੇ ਉੱਪਰ ਇਹਦੀ ਫੋਰਸ ਆ ਗਈ ਇੱਕ ਸਿੰਗਲ ਇਲੈਕਟ੍ਰੋਨ ਦੇ ਉੱਪਰ ਪਰ ਆਪਾਂ ਇੱਥੇ ਪੜਨਾ ਫੋਰਸ ਔਨ ਦਾ ਕਰੰਟ ਕੈਰਿੰਗ ਕੰਡਕਟਰ ਕੋਈ ਵਾਇਰ ਆ ਉਹਦੇ ਉੱਪਰ ਟੋਟਲ ਨੈਟ ਫੋਰਸ ਕਿੰਨੀ ਲੱਗੇਗੀ ਤੇ ਆਪਾਂ ਲੈਟ ਕਰ ਲੈਣਾ ਵਾਇਰ ਦਾ ਕ੍ਰਾਸ ਸੈਕਸ਼ਨ ਏਰੀਆ ਏ ਆ ਲੈਂਥ ਇਹਦੀ ਐਲ ਨੰਬਰ ਆਫ ਇਲੈਕਟ੍ਰੋਨਸ ਪਰ ਯੂਨਿਟ ਵੋਲੀਅਮ ਸਮਾਲ ਐਲ ਤੇ ਜੇ ਆਪਾਂ ਟੋਟਲ ਫੋਰਸ ਕੱਢਣੀ ਹੈ ਇਹਦੇ ਉੱਪਰ ਕਿੰਨੀ ਲੱਗੂਗੀ ਤਾਂ ਆਪਾਂ ਨੂੰ ਟੋਟਲ ਚਾਰਜ ਦੇਖਣਾ ਪੈਣਾ ਜਿੰਨਾ ਇਹ ਚ ਮੂਵ ਕਰ ਰਿਹਾ ਵਾ ਤੇ ਚਾਰਜ ਕਿਵੇਂ ਕੱਢਾਂਗੇ ਆਪਾਂ ਟੋਟਲ ਚਾਰਜ ਉਹੀ ਕਿਊ ਇਕੁਅਲ ਟੂ ਐਨ ਇਨ ਟੂ ਈ ਈ ਇੱਥੇ ਕੀ ਹੋਏਗਾ ਇੱਕ ਸਿੰਗਲ ਇਲੈਕਟ੍ਰੋਨ ਤੇ ਚਾਰਜ ਹੋਏਗਾ ਇਨਟੂ ਮਲਟੀਪਲਾਈ ਕਰ ਦਾਂਗੇ ਨੰਬਰ ਆਫ ਇਲੈਕਟ੍ਰੋਨਸ ਮੂਵਿੰਗ ਇਲੈਕਟ੍ਰੋਨ ਜਿਹੜੇ ਇਸ ਮੂਵ ਕਰ ਰਹੇ ਆ ਤਾਂ ਐਨ ਦੀ ਵੈਲਿਊ ਕੱਢ ਲਈ ਇੱਥੇ ਵੱਡੀ ਐਨ ਆਏਗਾ ਟੋਟਲ ਨੰਬਰ ਆਫ ਇਲੈਕਟ੍ਰੋਨਸ ਜਿਹੜੇ ਮੂਵ ਕਰ ਰਹੇ ਤਾਂ ਕਿੰਨੇ ਇਲੈਕਟ੍ਰੋਨ ਮੂਵ ਕਰ ਰਹੇ ਹੋਣਗੇ ਜਿੰਨਾ ਪਰ ਯੂਨਿਟ ਵੋਲੀਅਮ ਦੇ ਇਲੈਕਟ੍ਰੋਨਸ ਨੂੰ ਯੂਨਿਟ ਵੋਲੀਅਮ ਦੇ ਇਲੈਕਟ੍ਰੋਨ ਆ ਉਹਨੂੰ ਮਲਟੀਪਲਾਈ ਕਰ ਦੇਣਾ ਵਾਇਰ ਦੇ ਵੋਲੀਅਮ ਦੇ ਨਾਲ ਏ ਇਨਟੂ ਐਲ ਦਾ ਇਹ ਆਪਣੇ ਟੋਟਲ ਨੰਬਰ ਆਫ ਇਲੈਕਟ੍ਰੋਨਸ ਆ ਗਏ ਮਲਟੀਪਲਾਈ ਦਾ ਚਾਰਜ ਆਉਂਦਾ 1 ਇਲੈਕਟ੍ਰੋਨ ਇਹ ਚਾਰਜ ਆ ਜਾਏਗਾ ਇਹ ਇੱਥੇ ਆਪਾਂ ਪਲੇਸ ਕਰ ਦੇਣਾਗੇ ਉਹਦੀ ਜਗ੍ਹਾ ਤੇ ਐਫ ਇਕੁਅਲ ਟੂ ਇਨ ਦਾ ਟੋਟਲ ਫੋਰਸ ਜੇ ਆਪਾਂ ਕਰਨੀ ਹੈ ਇਸ ਵਾਇਰ ਤੇ ਕਿੰਨੀ ਲੱਗ ਰਹੀ ਹੋਊਗੀ ਤਾਂ ਚਾਰਜ ਦੀ ਵੈਲਿਊ ਰਿਪਲੇਸ ਕਰ ਦਿਓ ਐਨ ਏ ਐਲ ਈ ਤੇ ਇਨ ਟੂ ਇਲੈਕਟ੍ਰੋਨ ਦੀ ਵਲੋਸਿਟੀ ਜਿਹੜੀ ਵਾਇਰ ਦੇ ਵਿੱਚ ਉਹ ਆਪਾਂ ਨੂੰ ਪਤਾ ਵੀ ਡੀ ਆ ਡ੍ਰਿਫਟ ਵਲੋਸਿਟੀ ਨੂੰ ਕਿੰਨੇ ਆਪਾਂ ਇਨ ਟੂ ਬੀ ਇਨ ਟੂ ਸਾਈਨ ਥੀਟਾ ਰਿਲੇਸ਼ਨ ਆ ਜਾਊਗਾ ਬਸ ਇੱਥੇ ਇੱਕ ਥੋੜ੍ਹਾ ਆਪਾਂ ਪਿਛਲਾ ਰਿਲੇਸ਼ਨ ਯੂਜ਼ ਕੀਤਾ ਕਰੰਟ ਦਾ ਫਸਟ ਯੂਨਿਟ ਚ ਬਣਾਉਣਾ ਨੇ ਬਸ ਸੈਕਿੰਡ ਐਨ ਈ ਬੀ ਡੀ ਏ ਕਰੰਟ ਦੇ ਡ੍ਰਿਫਟ ਵਲੋਸਿਟੀ ਦਾ ਰਿਲੇਸ਼ਨ ਹੁੰਦਾ ਹੈ ਤਾਂ ਉਹ ਇੱਥੇ ਯੂਜ਼ ਕਰਨਾ ਲੈ ਦੇਖੋ ਐਨ ਈ ਵੀ ਡੀ ਇਨ ਟੂ ਏ ਇਹ ਚਾਰੋਂ ਟਰਮ ਅਲੱਗ ਕਰ ਲਓ ਬਾਕੀ ਟਰਮ ਰਹਿ ਗਏ ਇੱਕ ਤਾਂ ਬੀ ਰਹਿ ਗਿਆ ਐਲ ਰਹਿ ਗਿਆ ਸਾਈਨ ਥੀਟਾ ਰਹਿ ਗਿਆ ਤਾਂ ਮੈਗਨੈਟਿਕ ਫੀਲਡ ਦੀ ਵੈਲਿਊ ਆ ਗਈ ਇਹਨੂੰ ਕਰੰਟ ਬੋਲ ਸਕਦੇ ਆ ਜਿਹੜਾ ਵਾਇਰ ਚ ਫਲੋ ਕਰ ਰਿਹਾ ਤਾਂ ਰਿਲੇਸ਼ਨ ਆ ਗਿਆ ਬੀ ਆਈ ਐਲ ਸਾਈਨ ਥੀਟਾ ਇਹ ਮੈਗਨੈਟਿਕ ਫੀਲਡ ਦਾ ਫੋਰਸ ਆ ਐਕਟਿੰਗ ਔਨ ਦਾ ਕਰੰਟ ਕੈਰਿੰਗ ਵਾਇਰ ਤਾਂ ਉਹੀ ਸਿੰਪਲ ਜੀ ਇਹ ਚੀਜ਼ ਹੋਈ ਮੈਗਨੈਟਿਕ ਫੀਲਡ ਦੇ ਡਾਇਰੈਕਟਲੀ ਪ੍ਰੋਪੋਰਸ਼ਨਲ ਹੋਏਗੀ ਕਰੰਟ ਦੇ ਡਾਇਰੈਕਟਲੀ ਹੋਏਗੀ ਲੈਂਥ ਦੇ ਵੀ ਡਾਇਰੈਕਟਲੀ ਹੋਏਗੀ ਜਿੰਨੀ ਲੌਂਗ ਵਾਇਰ ਹੋਏਗੀ ਉਹਨਾਂ ਮੈਗਨੈਟਿਕ ਫੀਲਡ ਜ਼ਿਆਦਾ ਹੋਏਗਾ ਤੇ ਐਂਗਲ ਦੇ ਸੇਮ ਮੂਵਿੰਗ ਡਿਪੈਂਡ ਕਰ ਰਹੀ ਹੈ 90 ਐਸ ਤੇ ਮੈਕਸਿਮਮ ਹੋਏਗੀ ਫੋਰਸ ਅਗਰ ਵਾਇਰ ਪੈਰਲਲ ਪਈ ਹੈ ਮੈਗਨੈਟਿਕ ਫੀਲਡ ਦੇ 0 ਜਾਂ 180 ਐਂਗਲ ਆ ਤਾਂ ਫੋਰਸ 0 ਹੋਏਗੀ ਤੇ ਇਹਦੀ ਡਾਇਰੈਕਸ਼ਨ ਕੱਢਣ ਵਾਸਤੇ ਫਿਰ ਇਹਨੂੰ ਕਨਵਰਟ ਕਰ ਲੈਣੇ ਵੈਕਟਰ ਫਾਰਮ 'ਚ ਤਾਂ ਵੈਕਟਰ ਫਾਰਮ 'ਚ ਤਾਂ ਲਿਖਣਾ ਧਿਆਨ ਰੱਖਿਓ ਆਈ ਨੂੰ ਆਪਾਂ ਕੀ ਆ ਵੈਕਟਰ ਲੈਣਾ ਪਰ ਵੈਕਟਰ ਲੈਣ ਲਈ ਇਹਨੂੰ ਐਲ ਦੇ ਨਾਲ ਕੰਬਾਈਨ ਕਰ ਲਓ ਆਈ ਲਿਖ ਬੀ ਕ੍ਰੋਸ ਆਈ ਐਲ ਤਾਂ ਇਹ ਡਾਇਰੈਕਸ਼ਨ ਕੀ ਹੋਏਗੀ ਮੈਗਨੈਟਿਕ ਫੀਲਡ ਦੀ ਡਾਇਰੈਕਸ਼ਨ ਜਿਹੜਾ ਕਰੰਟ ਐਲੀਮੈਂਟ ਹੋਇਆ ਜਿਹੜੀ ਵਾਇਰ ਹੋਈ ਉਹਨਾਂ ਦੋਨਾਂ ਦੇ ਪਰਪੈਂਡੀਕੁਲਰ ਹੋਏਗੀ ਤੇ ਰੋਲ ਇਹਦੇ ਅਸੀਂ ਉਹਨੀ ਫਲੈਮਿੰਗ ਲੈਫਟ ਰੋਲ ਹੀ ਲਾਉਣਾ ਆਪਾਂ ਬਸ ਕੱਲ ਆਪਾਂ ਕੀ ਕੀਤਾ ਸੀਗਾ ਕਿ ਇਹਨੂੰ ਆਪਾਂ ਮੈਗਨੈਟਿਕ ਵੀ ਲਿਆ ਸੀਗਾ ਇਹਨੂੰ ਆਪਾਂ ਚਾਰਜ ਪਾਰਟੀਕਲ ਦੀ ਵਿਲੋਸਟੀ ਲਿਆ ਸੀਗਾ ਪਰ ਇਹ ਵਾਇਰ ਆਈ ਕਰੰਟ ਕੈਰਿੰਗ ਤੇ ਇਹਨੂੰ ਕਰੰਟ ਦੀ ਡਾਇਰੈਕਸ਼ਨ ਦਾ ਲੱਗਦਾ ਮੈਗਨੈਟਿਕ ਫੀਲਡ ਕਰੰਟ ਤੇ ਥੰਮ ਆਪਾਂ ਨੂੰ ਫੋਰਸ ਦੀ ਡਾਇਰੈਕਸ਼ਨ ਦੱਸੂਗਾ ਠੀਕ ਹੈ ਸੇਮ ਰੂਲ ਉਹੀ ਆ ਫਲੈਮਿੰਗ ਲੈਫਟ ਦਾ ਤਾਂ ਇਹਦਾ ਇਸੇ ਚੀਜ਼ ਨੂੰ ਆਪਾਂ ਯੂਜ਼ ਦੇਖੋ ਕਿਵੇਂ ਕਰਦੇ ਹਾਂ ਦਾ ਕੰਸੈਪਟ ਵਾਸਤੇ ਲਈ ਵਾਸਤੇ ਇਹ ਸਿੰਗਲ ਵਾਇਰ ਦੇ ਉੱਪਰ ਫੋਰਸ ਸੀਗੀ ਪਰ ਜਿਹੜਾ ਜ਼ਿਆਦਾ ਆਪਾਂ ਪੇਪਰ 'ਚ ਟੋਪਿਕ ਆਉਂਦਾ ਨਾ ਜਾਂ ਕੁਸ਼ਚਨ ਹੁੰਦੇ ਜਿਹੜੇ ਟੋਪਿਕ 'ਚ ਹੈਗਾ ਫੋਰਸ ਬਿਟਵੀਨ ਟੂ ਪੈਰਲਲ ਵਾਇਰ ਕਰੰਟ ਕੈਰੀ ਵਾਇਰ ਹੈ ਲੋ ਇਹਨਾਂ 'ਚ ਕਰ ਰਹੀ ਫੋਰਸ ਆ ਫੋਰਸ ਬਿਟਵੀਨ ਟੂ ਪੈਰਲਲ ਵਾਇਰ ਦੋ ਪੈਰਲਲ ਵਾਇਰ ਆਪਣੇ ਕੋਲੇ ਤਾਂ ਉਹਨਾਂ ਚਾਰ ਆਪਾਂ ਕੀ ਕਰਨਾ ਵਾ ਫੋਰਸ ਕੱਢਣੀ ਹੈ ਤਾਂ ਰੂਲ ਕੀ ਹੁੰਦਾ ਵਾਸਤੇ ਦੇਖੋ ਇੱਥੇ ਧਿਆਨ ਦੇਣ ਵਾਲੀ ਚੀਜ਼ ਹੈ ਕਿ ਇੱਥੇ ਜਿਹੜੀਆਂ ਦੋਨੋਂ ਵਾਇਰ ਆ ਆਈ ਵਨ ਆਈ ਟੂ ਨਾਲ ਕਰੰਟ ਚੱਲਦਾ ਪਿਆ ਵਾ ਅਤੇ ਦੋਨੋਂ ਚਾਰ ਡਿਸਟੈਂਸ ਸੈੱਟ ਕਰ ਲਓ ਡੀ ਜਾਂ ਏ ਕੁਛ ਵੀ ਸੈੱਟ ਕਰ ਲਓ ਇਹ ਡਿਸਟੈਂਸ ਆ ਤਾਂ ਇੱਥੇ ਕੋਈ ਐਕਸਟਰਨਲ ਫੀਲਡ ਹੈ ਨਹੀਂ ਗਾ ਮਿਊਚਲ ਮੈਗਨੈਟਿਕ ਫੀਲਡ ਲਿਖ ਲਓ ਜੀ ਇਹਨਾਂ ਦੇ ਮਿਊਚਲ ਮੈਗਨੈਟਿਕ ਫੀਲਡ ਦਾ ਮਤਲਬ
ਇਹਦਾ ਮੈਗਨੈਟਿਕ ਫੀਲਡ ਪ੍ਰੋਡਿਊਸ ਕਰ ਰਹੀ ਹੈ ਉਹ ਇਹਦੇ ਅਰਾਊਂਡ ਇਹਨੇ ਗੱਲ ਇਹਦਾ ਮੈਗਨੈਟਿਕ ਇਹਦੇ ਲਈ ਸਿਗਨਲ ਜਿਹੜਾ ਇਹਦਾ ਮੈਗਨੈਟਿਕ ਫੀਲਡ ਪ੍ਰੋਡਿਊਸ ਕੀਤਾ ਉਹ ਇਹਦੇ ਲਈ ਸਿਗਨਲ ਹੋਊਗਾ ਮਤਲਬ ਇੱਕ ਦੂਜੇ ਦੇ ਮੈਗਨੈਟਿਕ ਫੀਲਡ ਕਰਕੇ ਇੱਕ ਦੂਜੇ ਦੇ ਫੋਰਸ ਲੱਗਦੀ ਹੈ ਤਾਂ ਦੇਖਣ ਲਈ ਕੀ ਕਰਨਾ ਆਪਾਂ ਸਭ ਤੋਂ ਪਹਿਲਾਂ ਦੇਖਣਾ ਮੈਗਨੈਟਿਕ ਫੀਲਡ ਦੀ ਡਾਇਰੈਕਸ਼ਨ ਕਿੱਥੇ ਹੈ ਤਾਂ ਇਹਦਾ ਮੈਗਨੈਟਿਕ ਫੀਲਡ ਕਿੱਧਰ ਹੋਏਗਾ ਆਈ ਬੰਦਾ ਉੱਪਰ ਨੂੰ ਫਰੰਟ ਤਾਂ ਰਾਈਟ ਹੈਂਡ ਥੰਬ ਰੂਲ ਦੇ ਅਕੋਰਡਿੰਗ ਇਸ ਤਰ੍ਹਾਂ ਕਰੰਟ ਚੱਲਦਾ ਪਿਆ ਤਾਂ ਫਿੰਗਰ ਆਪਣੀ ਰੋਟੇਟ ਹੋ ਗਈ ਅੰਦਰ ਇੱਥੇ ਅੰਦਰ ਨੂੰ ਮੈਗਨੈਟਿਕ ਫੀਲਡ ਬਣਦਾ ਪਿਆ ਰਾਈਟ ਸਾਈਡ ਤੇ ਤਾਂ ਹੁਣ ਆਪਾਂ ਕਹਿੰਦਾ ਸ਼ੋ ਆਪਣੇ ਕ੍ਰੋਸ ਦੇ ਸਾਈਨ ਇਹਨੂੰ ਬੀ ਵਨ ਲਿਖਾਂਗੇ ਇੱਥੇ ਮੈਗਨੈਟਿਕ ਫੀਲਡ ਜਿਹੜਾ ਪ੍ਰੋਡਿਊਸ ਕਰੇਗਾ ਆਈ ਵਨ ਵਾਇਰ ਪ੍ਰੋਡਿਊਸ ਕਰ ਰਹੀ ਹੈ ਇੱਧਰ ਜਿਹੜੀ ਆਈ ਟੂ ਕਰੰਟ ਹੈ ਉੱਪਰ ਨੂੰ ਜਾ ਰਿਹਾ ਤਾਂ ਉੱਥੇ ਰੋਟੇਸ਼ਨ ਕਰਾਂਗੇ ਆਪਾਂ ਫਿੰਗਰਸ ਦੀ ਤਾਂ ਇੱਧਰਲੀ ਸਾਈਡ ਮੈਗਨੈਟਿਕ ਫੀਲਡ ਇਨਵਰਟ ਹੀ ਹੋਊਗਾ ਲੈਫਟ ਸਾਈਡ ਤੇ ਮੈਗਨੈਟਿਕ ਫੀਲਡ ਜਿਹੜਾ ਹੋਏਗਾ ਇਹ ਆਈ ਟੂ ਵਾਇਰ ਦੇ ਉਹ ਆਈਸ ਰੂਲ ਦੇ ਅਕੋਰਡਿੰਗ ਆਊਟਵਰਡ ਬਣਦਾ ਪਿਆ ਬਾਹਰ ਤਾਂ ਇਸ ਵਾਇਰ ਦੇ ਅਰਾਊਂਡ ਜਿਹੜਾ ਮੈਗਨੈਟਿਕ ਫੀਲਡ ਪ੍ਰੋਡਿਊਸ ਕੀਤਾ ਆਈ ਵਨ ਨੇ ਉਹਨੂੰ ਆਪਾਂ ਕਹਿੰਦੇ ਬੀ ਵਨ ਤੇ ਡਾਇਰੈਕਸ਼ਨ ਉਹਦੀ ਕਿਹੜੀ ਹੋਏਗੀ ਬਾਹਰ ਵਨ ਆਊਟਵਰਡ ਬੀ ਟੂ ਆਈ ਟੂ ਇਹਦਾ ਪ੍ਰੋਡਿਊਸ ਕੀਤਾ ਹੁਣ ਇਸ ਤੋਂ ਬਾਅਦ ਆਪਾਂ ਦੇਖਣਾ ਡਾਇਰੈਕਸ਼ਨ ਦੀ ਫੋਰਸ ਦੀ ਕਿਹੜੀ ਹੋਏਗੀ ਤਾਂ ਫਲੈਮਿੰਗ ਲੈਫਟ ਹੈਂਡ ਰੂਲ ਆਵਾਂਗੇ ਆਪਾਂ ਇੱਥੇ ਜੇ ਇਸ ਵਾਇਰ ਦੇ ਉੱਪਰ ਡਾਇਰੈਕਸ਼ਨ ਦੇਖਣੀ ਆ ਆਪਾਂ ਤਾਂ ਮੈਗਨੈਟਿਕ ਫੀਲਡ ਤਾਂ ਇਨਵਰਟ ਆ ਫਸਟ ਆਈਡੀ ਫਿੰਗਰ ਆਪਾਂ ਇਨਵਰਟ ਕਰ ਲਈ ਕਰੰਟ ਉੱਪਰ ਨੂੰ ਕਰੰਟ ਉੱਪਰ ਨੂੰ ਕਰ ਲਿਆ ਤਾਂ ਥੰਮ ਆਪਣਾ ਕਿਧਰ ਨੂੰ ਚਲਾ ਗਿਆ ਟੁਵਰਡਸ ਦਾ ਸੈਕੰਡ ਵਾਇਰ ਆ ਫੋਰਸ ਹੋ ਜਾਏਗੀ ਇਹਨੂੰ ਇਹਨੂੰ ਨਾਮ ਦੇਣਾ ਤਾਂ ਆਪਾਂ ਕਹਾਂਗੇ ਐਫ ਕਿਹਦੇ ਉੱਪਰ ਐਕਟ ਕਰ ਰਹੀ ਹੈ ਆਈ ਟੂ ਕਰੰਟ ਵਾਇਰ ਤੇ ਟੂ ਔਨ ਵਨ ਡਿਊ ਟੂ ਵਨ ਇਸ ਲਈ ਰੂਲ ਨਾਲ ਆਪਾਂ ਮੈਗਨੈਟਿਕ ਫੀਲਡ ਆਊਟਵਰਡ ਕਰੰਟ ਉੱਪਰ ਨੂੰ ਆ ਤਰੀਕਾ ਮੈਗਨੈਟਿਕ ਫੀਲਡ ਬਾਹਰ ਵੱਲ ਨੂੰ ਕਰੰਟ ਉੱਪਰ ਨੂੰ ਆ ਤਾਂ ਇਹ ਆਪਣੇ ਕੋਲ ਕਿੱਧਰ ਨੂੰ ਆ ਗਿਆ ਉਸ ਵਾਇਰ ਵੱਲ ਆਈ ਟੂ ਵਾਇਰ ਵੱਲ ਤੇ ਨਾਲ ਦੋਨੋਂ ਵਾਇਰ ਇੱਕ ਦੂਜੇ ਨੂੰ ਕੀ ਕਰਨੀ ਆ ਬਈ ਅਟਰੈਕਟ ਕਰਦੀ ਹੋਈ ਆ ਇਹ ਵਾਇਰ ਇਹਨੂੰ ਆਪਦੇ ਵੱਲ ਅਟਰੈਕਟ ਕਰ ਰਹੀ ਹੈ ਇਹ ਵਾਇਰ ਇਹਨੂੰ ਆਪਦੇ ਵੱਲ ਅਟਰੈਕਟ ਕਰ ਰਹੀ ਹੈ ਇਹ ਫੋਰਸ ਨੂੰ ਨਾਮ ਦੇ ਲਾਂਗੇ ਐਫ ਵਨ ਟੂ ਵਨ ਦੇ ਉੱਪਰ ਐਕਟ ਕਰ ਰਹੀ ਹੈ ਟੂ ਦੇ ਮੈਗਨੈਟਿਕ ਫੀਲਡ ਕਰ ਤਾਂ ਇੰਨਾ ਤਾਂ ਕਲੀਅਰ ਹੋ ਗਿਆ ਆਪਾਂ ਨੂੰ ਵੀ ਦੋਨੋਂ ਵਾਇਰ ਜਦੋਂ ਸੇਮ ਡਾਇਰੈਕਸ਼ਨ ਕਰੰਟ ਜਾ ਰਿਹਾ ਤਾਂ ਇੱਕ ਦੂਜੇ ਨੂੰ ਅਟਰੈਕਟ ਕਰਨੀ ਹੈ ਜੇ ਆਪਾਂ ਸੈਕਿੰਡ ਕੇਸ ਲੈ ਕੇ ਦੇਖਾਂਗੇ ਤੁਸੀਂ ਆਪੇ ਦੇਖਿਓ ਆਪੋਜ਼ਿਟ ਡਾਇਰੈਕਸ਼ਨ ਕਰੰਟ ਚੱਲੂਗਾ ਤਾਂ ਇੱਕ ਦੂਜੇ ਨੂੰ ਕੀ ਕਰਨੀ ਹੈ ਰਿਪੈਲ ਕਰਨੀ ਹੈ ਤੇ ਜੇ ਆਪਾਂ ਮੈਗਨੀਟਿਊਡ ਕੱਢਣਾ ਫੋਰਸ ਦਾ ਤਾਂ ਉਹਦੇ ਵਾਸਤੇ ਕੋਈ ਰੂਲ ਲਾਵਾਂਗੇ ਆਪਾਂ ਹੁਣੇ ਪੜ੍ਹੇ ਐਫ ਵਨ ਟੂ ਫੋਰਸ ਕੱਢਣੀ ਹੈ ਆਪਾਂ ਤਾਂ ਕੀ ਫਾਰਮੂਲਾ ਸੀ ਬੀ ਆਈ ਐਲ ਸਾਈਨ ਥੀਟਾ ਹੁਣ ਇਹ ਫੋਰਸ ਕੱਢਣੀ ਵਨ ਦੇ ਉੱਪਰ ਪਹਿਲੀ ਵਾਇਰ ਤੇ ਡਿਊ ਟੂ ਸੈਕਿੰਡ ਵਾਇਰ ਤਾਂ ਮੈਗਨੈਟਿਕ ਫੀਲਡ ਕਿਹੜਾ ਯੂਜ਼ ਕਰਨਾ ਆਪਾਂ ਜਿਹੜੇ ਇਹਦੇ ਅਰਾਊਂਡ ਆ ਇਹਦੇ ਅਰਾਊਂਡ ਮੈਗਨੈਟਿਕ ਫੀਲਡ ਕਿਹਨੇ ਪ੍ਰੋਡਿਊਸ ਕੀਤਾ ਸੈਕਿੰਡ ਵਾਇਰ ਨੇ ਤਾਂ ਇੱਥੇ ਕੀ ਕਰਾਂਗੇ ਆਪਾਂ ਬੀ ਟੂ ਕਰੰਟ ਜਿਹੜਾ ਆਪਦੀ ਵਾਇਰ 'ਚ ਚੱਲਦਾ ਪਿਆ ਇਹਦੇ ਵਿੱਚ ਆਈ ਗੱਲ ਲੈਂਥ ਤਾਂ ਵੈਸੇ ਇਹਦਾ ਨਮੈਰੀਕਲ ਇਹਦੇ ਵਿੱਚ ਲੈਂਥ ਯੂਨਿਟ ਲੈਂਥ ਮੋਸਟਲੀ ਲੈਂਦੇ ਹੁੰਦੇ ਆ ਇੱਕ ਵਾਰੀ ਐਲ ਵਨ ਨੂੰ ਲਿਖਣਾ ਲਿਖ ਲਓ ਲਾਸਟ ਦੇ ਆਪਣੀ ਯੂਨਿਟ ਲੈਂਥ ਹੀ ਇਹਨੂੰ ਸਿਲੇਬਸ ਦੇ ਵਿੱਚ ਥੀਟਾ ਜੇ ਪੈਰਲਲ ਵਾਇਰ ਦਾ ਐਂਗਲ 90 ਡਿਗਰੀ ਬਣਦਾ ਪਿਆ ਕਿਹਦੇ ਵਿਚਕਾਰ ਕਰੰਟ ਦੇ ਮੈਗਨੈਟਿਕ ਦੇ ਵਿਚਕਾਰ ਕਰੰਟ ਉੱਪਰ ਨੂੰ ਮੈਗਨੈਟਿਕ ਫੀਲਡ ਇਨਵਰਟ ਜਾਂ ਆਊਟਵਰਟ ਤਾਂ ਦੋਨੋਂ ਕੇਸਿਸ ਹੀ ਐਂਗਲ 90 ਡਿਗਰੀ ਹੈ ਤਾਂ ਫੋਰਸ ਐਫ ਵਨ ਟੂ ਆ ਜਾਏਗੀ ਬੀ ਟੂ ਦੀ ਵੈਲਿਊ ਕਰ ਦਿਓ ਜਿਹੜਾ ਆਪਾਂ ਕੱਲ੍ਹ ਰੂਲ ਬਣਾਇਆ ਸੀਗਾ ਵਾਇਰ ਦੇ ਅਰਾਊਂਡ ਜਿਹੜਾ ਮੈਗਨੈਟਿਕ ਫੀਲਡ ਹੁੰਦਾ ਤਾਂ ਉਹਦਾ ਫਾਰਮੂਲਾ ਸੀ ਮਿਊ ਨਾਟ ਬਾਈ 4 ਪਾਈ 2 ਆਈ ਬਾਈ ਆਰ ਆਰ ਕੀ ਹੁੰਦਾ ਜਿਵੇਂ ਆਪਾਂ ਹੁਣ ਦੇਖੋ ਬੀ ਟੂ ਕੱਢ ਰਹੇ ਹਾਂ ਤਾਂ ਆਪਾਂ ਆਈ ਟੂ ਵਾਇਰ ਤੋਂ ਦੇਖਣਾ ਕਿੰਨਾ ਡਿਸਟੈਂਸ ਤੇ ਆਪਾਂ ਆਈ ਟੂ ਵਾਇਰ ਤੋਂ ਕਿੰਨੇ ਡਿਸਟੈਂਸ ਤੇ ਆਪਾਂ ਆਈ ਵਾਇਰ ਦੇ ਕੋਲੇ ਜਿੰਨਾ ਵਾਇਰ ਸਕਵਾਇਰ ਡਿਸਟੈਂਸ ਹੋਏਗਾ ਡੀ ਤਾਂ ਇੱਥੇ ਡੀ ਲੱਗ ਸੀ ਕਰੰਟ ਵਿੱਚ ਆਈ ਟੂ ਜਿਹੜਾ ਚੱਲ ਰਿਹਾ ਕਿਉਂਕਿ ਆਈ ਟੂ ਨੇ ਪ੍ਰੋਡਿਊਸ ਕੀਤਾ ਨਾ ਬੀ ਟੂ ਨੂੰ ਤਾਂ ਮੈਗਨੈਟਿਕ ਫੀਲਡ ਵਾਸਤੇ ਕਰੰਟ ਵੀ ਆਪਾਂ ਆਈ ਟੂ ਦਾ ਯੂਜ਼ ਕਰਦੇ ਇਨ ਟੂ ਆਈ ਵਨ ਜੇ ਲੈਂਥ ਯੂਨਿਟ ਲਈ ਹੈ ਤਾਂ ਵਨ ਲੈ ਲਿਓ ਨਹੀਂ ਐਲ ਵਨ ਨੂੰ ਵੀ ਲੈਣ ਦਿਓ ਸਾਈਨ 90 ਵੀ ਵਨ ਲੈ ਲਿਓ ਤਾਂ ਵਨ ਟੂ ਦੀ ਵੈਲਿਊ ਆਪਣੇ ਕੋਲ ਆ ਜਾਏਗੀ ਮਿਊ ਨਾਟ ਬਾਈ 4 ਪਾਈ 2 ਆਈ ਵਨ ਆਈ ਟੂ ਓਵਰ ਡੀ ਡੀ ਇੱਥੇ ਡਿਸਟੈਂਸ ਹੋ ਜਾਂਦਾ ਦੋਨੋਂ ਵਾਇਰ ਦੇ ਵਿੱਚ ਤਾਂ ਹੁੰਦੀ ਹੈ ਫੋਰਸ ਬਿਟਵੀਨ ਟੂ ਪੈਰਲਲ ਵਾਇਰ ਤੇ ਜੇ ਆਪਾਂ 2 ਵਨ ਕੱਟਾਂਗੇ ਸਿਮਿਲਰ ਵੇ ਦੇ ਨਾਲ ਤਾਂ ਉਹ ਵੀ ਇੰਨੀ ਆਏਗੀ ਜਮਾਂ ਬਟ ਡਾਇਰੈਕਸ਼ਨ ਦਾ ਫਰਕ ਹੋਏਗਾ ਇਹਦੇ ਨਾਲ ਆਪੋਜ਼ਿਟ ਬਣੇਗੀ ਪਰ ਮੈਗਨੀਟਿਊਡ ਉਹਦਾ ਵੀ ਸੇਮ ਹੋਏਗਾ 2 ਆਈ ਵਨ ਆਈ ਟੂ ਬਾਈ ਡੀ ਐਚ ਤੇ ਇਹਦੇ ਵਿੱਚ ਤੇ ਕੁਐਸਚਨਸ ਆਏ ਨੇ ਅਭੀ ਕੁਛ ਤਾਂ ਉਹ ਧਿਆਨ ਨਾਲ ਆਪਾਂ ਕਰਾਂਗੇ ਇੱਕ ਕਰ ਲੈਣੇ ਵਾਸਤੇ ਨੋਟਸ ਤੋਂ ਵੀ ਕੀਤੇ ਹੋਏ ਆ ਦੋ ਤਿੰਨ ਦੇ ਨਾਲ ਦੇ ਇੱਕ ਆਪਾਂ ਲਿਖ ਲਿਆ ਕੁਛ ਆਈ ਸੀ ਕੋਈ ਤਿੰਨ ਵਾਇਰ ਸੀ ਉਹਦੇ ਵਿੱਚ
दोनों जगह डिस्टेंस ही का आर ते आर करंट सारे सेम चल रहा है मतलब आई करंट चल रहा है कहने के तीजी वायर के ऊपर फोर्स दसो कि नहीं लग रही हो आप वन वायर आ टू वायर आ थ्री वायर तब कहते हैं फोर्स ऑन द थर्ड वायर थ्री ड्यू टू बोथ वन एंड टू रूल आई लगा मेरे को फिर पहले मैं देखना कि फोर्स लग कितना हो रही है आ दोनों वायर की एक दूसरे ऑपोजिट करंट चल रहे हैं तो एयर पहले करोगी इन्हों ठीक है इन्हों कहोगे फोर्स ऑन थ्री ड्यू टू टू वायर थ्री टू तो एयर पहले कर रही है इन्हों ऑपोजिट करंट वाली हम इन्हों एक बारी हटा दो बच्चों सोचना है नहीं ये दोनों वायर करंट की है सेम डायरेक्शन च जी सेम डायरेक्शन वाली की अपनी एक दूसरे को अट्रैक्ट कर रही है तो ये ऊपर आप की देखा फोर्स ऑन थ्री ड्यू टू वन ये अट्रैक्टिव है पर आपको नहीं हल की है कि मैगनीट्यूड बराबर है कि नहीं जे तो मैगनीट्यूड दोनों के बराबर हो फिर तो जीरो फोर्स ही आ जाओ पर जे मैगनीट्यूड वध घट हो तो आपको वैल्यू भरनी पड़ेगी तो मैगनीट्यूड कर देने आप थ्री टू का तो रिलेशन आप यूज करेंगे म्यू नॉट बाय फोर पाई टू आई वन आई वन आई टू की करंट दोनों वायर आप थ्री टू का कट रहे हैं इन्होंने दोनों का तो करंट दोवे च ही आई आई है आई इन टू आई आई का स्केयर हो जाएगा ओवर डिस्टेंस इन्हें दोनों विचार कि ठीक है आ फोर्स आ गई पहली थ्री टू सैकेंड कर दी थ्री वन म्यू नॉट बाई फोर पाई टू आई वन आई टू हम आप थ्री के वन के विचार देख रहे हैं तो आ दोनों करंट यूज हो जाएंगे ये भी आई आई है कला डिस्टेंस का फर्क होगा बस हम डिस्टेंस वाले जो हो गया दोनों वायर के विचार फर्स्ट से थर्ड के विचार वो टू आर हो गए इतने आर दी कहते हैं टू आर होगा तो मैगनीट्यूड इक्वल नहीं आया टर्म इक्वल है ना एक का टू आई आ गया एक का ओवर टू आर आ रहा तो ज्यादा कि देखो यदा ज्यादा यह तो हाफ रह गया ओवर चार दी टू आ गई पावर इन टू तो हम की आ गया फिर ज्यादा जो घट वाला माइनस करता तो ओवर वाली की नैट फोर्स आ जाएगी वही आ जाएगी ਇਹਦੇ ਵਿੱਚੋਂ 2i square by r ਦੇ ਵਿੱਚੋਂ ਮਾਈਨਸ ਕਰ ਦੇਣਾ ਆਪਾਂ ਨੀਚੇ ਦੇ ਲਈ μ0 by 4 pi 2i square by 2r ਕਾਮਨ ਕੱਢ ਦਿਓ ਬਸ ਕਾਮਨ ਕੱਢ ਕੇ ਮਾਈਨਸ ਕਰ ਦਿਓ ਤਾਂ ਆਨਸਰ ਆ ਜਾਊਗਾ ਡਾਇਰੈਕਸ਼ਨ ਐਟ ਫੋਰਸ ਦੀ ਕਿਧਰ ਨੂੰ ਆਏਗੀ ਜਿੱਧਰ ਨੂੰ ਜ਼ਿਆਦਾ ਹੁਣ ਆਪਾਂ ਨੂੰ ਪਤਾ 3 2 ਜ਼ਿਆਦਾ ਫੋਰਸ ਇਹ ਜ਼ਿਆਦਾ ਇਹ ਘੱਟ ਆ ਤਾਂ ਫਿਰ ਜ਼ਿਆਦਾ ਜੋ ਘੱਟ ਵਾਲੀ ਮਾਈਨਸ ਹੋ ਗਈ ਓਵਰ ਆਲ ਨੂੰ ਕੀ ਮਿਲੂਗੀ ਰਿਪਲਸ਼ਨ ਮਿਲੂਗੀ ਓਵਰ ਵਾਲੇ ਦੋਨੋਂ ਵਾਇਰ ਤੋਂ ਦੂਰ ਰਿਪੈਲ ਹੋ ਜਾਏਗੀ ਤੇ ਇਸ ਕਦੇ ਇੱਕ ਦੋ ਕੁਐਸਚਨ ਹੋਰ ਹੋਣਗੇ ਤੁਸੀਂ ਨੋਟਸ ਤੋਂ ਦੇਖ ਲਿਓ ਤਾਂ ਇੱਕ ਤਰੀਕਾ ਇਹਨਾਂ ਦਾ ਇਹੀ ਹੈ ਠੀਕ ਹੈ ਪੈਰਲਲ ਵਾਇਰ ਦਾ ਡਾਇਰੈਕਸ਼ਨ ਦੇਖਣੀ ਹੈ ਤੇ ਮੈਗਨੀਟਿਊਡ ਦੇਖਣਾ ਫਿਰ ਉਦੋਂ ਬਾਅਦ ਉਹਨੂੰ ਪਲੱਸ ਮਾਈਨਸ ਕਰਨਾ ਦੇਖੋ थीटा इतने 90 डिग्री है देखा था 90 डिग्री डायरेक्शन राइट साइड को करंट ऊपर हो जा रहे हैं बोर्ड देखो तो 90 डिग्री है तो रिलेशन है जो कला बी आई दे इनटू एल दूसरे की डायरेक्शन बी सी है बी आई तो एल एच का जिहड़ी विड्थ है दी उन्नी लेंथ है बी सी और चल बी इनटू साइन एंगल 90 डिग्री हो गया मैग्नेटिक की डायरेक्शन ते करंट की डायरेक्शन सेम डायरेक्शन चल तो साइन 0 0 होएगा तो सिमिलरली सीडी के ऊपर जो फोर्स होएगी
BIL sin ਇੱਥੇ ਇਹਦਾ ਜਿਹੜਾ ਉਹੀ 90 ਹੋਊਗਾ ਜਾਂ ਤੇ ਇਹ ਆ ਗਿਆ BIL ਹੀ ਆ ਜਿਹੜਾ ਇਹ DA ਪੋਰਸ਼ਨ ਆ ਤੇ DA ਪੋਰਸ਼ਨ ਜਿਹੜੇ ਹੈਗੇ ਆਪਣੇ ਕੋਲ BI ਵਿਡਥ ਦੀ B ਆ DA ਦੀ ਐਂਗਲ ਪਰ 180 ਆ ਨੈਗੇਟਿਵ ਦੀ ਆਪੋਜ਼ਿਟ ਆ sin 180 ਵੀ 0 ਹੁੰਦਾ ਤਾਂ ਤਾਂ ਜਿਹੜੇ ਆ ਦੋ ਪੋਰਸ਼ਨ ਇਹਨਾਂ ਦੇ ਉੱਪਰ ਕੋਈ ਫੋਰਸ ਨਹੀਂ ਲੱਗਣੀ ਮੈਗਨੇਟਿਕ ਦੀ ਡਾਇਰੈਕਸ਼ਨ ਜਾਂ ਉਹ ਤੋਂ ਆਪੋਜ਼ਿਟ ਸੀਗੇ ਆ ਜਿਹੜੇ ਦੋ ਪੋਰਸ਼ਨ ਆ ਇਹਨੂੰ ਆ ਆਰਮ ਬੋਲਾਂਗੇ AB ਆਰਮ ਤੇ CD ਆਰਮ ਦੇ ਉੱਪਰ ਫੋਰਸ ਲੱਗੇ ਪਰ ਜੇ ਆਪਾਂ ਫੋਰਸ ਦੀ ਡਾਇਰੈਕਸ਼ਨ ਦੇਖਾਂਗੇ ਰਾਈਟ ਹੈਂਡ ਟਰਨ ਰੂਲ ਦੇ ਅਕੋਰਡਿੰਗ ਆ ਫਲੈਮਿੰਗ ਲੈਫਟ ਹੈਂਡ ਰੂਲ ਦੇ ਅਕੋਰਡਿੰਗ ਤਾਂ ਉਹ ਕੀ ਹੋਏਗੀ ਮੈਗਨੇਟਿਕ ਫੀਲਡ ਇੱਧਰ ਨੂੰ ਕਰੰਟ ਉੱਪਰ ਨੂੰ ਆ ਤਾਂ ਥੰਮ ਆਪਣਾ ਇਨਵਰਟ ਜਾ ਰਿਹਾ ਮਤਲਬ ਅੰਦਰ ਨੂੰ ਫੋਰਸ ਲੱਗੇਗੀ ਤੇ ਠੀਕ ਹੈ ਅੰਦਰ ਵੱਲ ਜਿਹਨੂੰ ਆਪਾਂ F1 ਕਹਿ ਦਿੰਦੇ ਹਾਂ ਜਿਹੜੀ ਆਹ ਫੋਰਸ ਹੋਏਗੀ ਕਰੰਟ ਇਹਦੇ ਨੀਚੇ ਨੂੰ ਆ ਮੈਗਨੈਟਿਕ ਫੀਲਡ ਰਾਈਟ ਸਾਈਡ ਨੂੰ ਤਾਂ ਥੰਮ ਆਪਣਾ ਆਊਟਵਰਡ ਆ ਰਿਹਾ ਤਾਂ ਇੱਥੇ ਫੋਰਸ ਆਊਟਵਰਡ ਲੱਗੇਗੀ ਤਾਂ ਇਹ ਤੋਂ ਬਾਅਦ ਕੀ ਹੋਣਾ ਹੈਗੀਆਂ ਦੋ ਫੋਰਸ ਲੱਗ ਰਹੀਆਂ ਹੈਗੀਆਂ ਇਹ ਇਕੁਅਲ ਤੇ ਆਪੋਜ਼ਿਟ ਡਾਇਰੈਕਸ਼ਨ ਚ ਮੈਗਨੀਟਿਊਡ ਦੋਵਾਂ ਦੇ ਇਕੁਅਲ ਦੇਖੀ ਤਾਂ BIL BIL ਪਰ ਡਾਇਰੈਕਸ਼ਨ ਇੱਕ ਦੂਜੇ ਤੋਂ ਆਪੋਜ਼ਿਟ ਆ ਤਾਂ ਉਹਦੇ ਨਾਲ ਕੀ ਹੋਏਗਾ ਨੈਟ ਫੋਰਸ ਜਿਹੜੀ ਇੱਥੇ ਹੋਏਗੀ ਲੀਨੀਅਰ ਫੋਰਸ ਜਿਹੜੀ ਉਹ ਜ਼ੀਰੋ ਹੋ ਜਾਏਗੀ ਨੈਟ ਫੋਰਸ ਜ਼ੀਰੋ ਹੋਣ ਦਾ ਮਤਲਬ ਕੀ ਆ ਨੋ ਟ੍ਰਾਂਸਲੇਸ਼ਨਲ ਮੋਸ਼ਨ ਟ੍ਰਾਂਸਲੇਸ਼ਨਲ ਮੋਸ਼ਨ ਨਹੀਂ ਕਰੇਗਾ ਮਤਲਬ ਇਹ ਲੂਪ ਅੱਗੇ ਵੀ ਆ ਪਿੱਛੇ ਨੂੰ ਨਹੀਂ ਜਾ ਸਕਦਾ ਠੀਕ ਹੈ ਪਰ ਇਹ ਵੀ ਫੋਰਸ ਲੱਗਦਾ ਦੋ ਡਿਫਰੈਂਟ ਪੁਆਇੰਟ ਤੇ ਰਹੀਆਂ ਜੇ ਦੋ ਡਿਫਰੈਂਟ ਪੁਆਇੰਟ ਤੇ ਲੱਗ ਰਹੀਆਂ ਜਿਵੇਂ ਆਪਾਂ ਕਾਪੀ ਲੈ ਕੇ ਸਮਝ ਲੈਂਦੇ ਸੀ ਉਹ ਚੀਜ਼ ਨੂੰ ਕਿ ਮਨ ਵਾਸ ਬੁੱਕ ਆਫ ਐਬਿਲਿਟੀ ਇੱਕ ਲੂਪ ਆ ਆ ਇੱਕ ਲੂਪ ਆ ਤਾਂ ਜਦੋਂ ਇੱਕ ਸਾਈਡ ਤੇ ਆਊਟਵਰਡ ਫੋਰਸ ਲੱਗੀ ਇੱਕ ਤੇ ਇਨਵਰਡ ਲੱਗੀ ਤੇ ਨਾ ਕੀ ਕਰਨਾ ਲੂਪ ਨੂੰ ਰੋਟੇਟ ਕਰਨਾ ਪਰ ਇਹ ਕੰਟੀਨਿਊ ਰੋਟੇਟ ਨਹੀਂ ਕਰੋਗੀ ਜਿਵੇਂ ਇਸ ਪੁਆਇੰਟ ਤੇ ਬੁੱਕ ਇੱਥੇ ਆਊਟਵਰਡ ਲੱਗੀ ਹੈ ਤੇ ਇਨਵਰਡ ਲੱਗੀ ਤਾਂ ਬੁੱਕ ਰੋਟੇਟ ਹੋ ਕੇ ਇੱਥੇ ਆ ਕੇ ਰੁਕ ਜੂਗੀ ਇੱਥੇ ਆ ਕੇ ਟੌਰਕ ਜ਼ੀਰੋ ਹੋ ਜਾਣੀ ਹੈ ਕਿਉਂਕਿ ਇਹ ਫੋਰਸ ਹੁਣ ਇੱਧਰ ਨੂੰ ਖਿੱਚ ਰਹੀ ਹੈ ਆਹੀ ਫੋਰਸ ਜਿਹੜੀ ਉਹ ਅੰਦਰ ਨੂੰ ਖਿੱਚ ਰਹੀ ਹੈ ਤਾਂ ਕਾਪੀ ਆਪਦੀ ਜਗ੍ਹਾ ਤੇ ਆ ਕੇ ਰੁਕ ਜੂਗੀ ਇੱਥੇ ਤਾਂ ਮੈਕਸੀਮਮ ਇਹ 90 ਡਿਗਰੀ ਰੋਟੇਟ ਕਰਾਉਗੀ ਉਸ ਤੋਂ ਬਾਅਦ ਰੁਕ ਜੂਗੀ ਤਾਂ ਇਹ ਕੀ ਆਵਾਂਗੇ ਆਪਾਂ ਇਹਦੀ ਤੇ ਕੀ ਹੋਏਗਾ ਫਿਰ ਨੈਟ ਫੋਰਸ ਤਾਂ ਜ਼ੀਰੋ ਆ ਪਰ ਨੈਟ ਟੌਰਕ ਨਹੀਂ ਜ਼ੀਰੋ ਹੋਏਗੀ ਟੌਰਕ ਦੀ ਵੈਲਿਊ ਕੀ ਹੁੰਦੀ ਆ ਆਪਣੇ ਕੋਲੇ ਜਿਹੜੀਆਂ ਦੋ ਇਕੁਅਲ ਫੋਰਸਿਸ ਲੱਗ ਰਹੀਆਂ ਇਨਟੂ ਦੋਨੋਂ ਫੋਰਸਿਸ ਦਾ ਜਿਹੜਾ ਕੀ ਆ ਪਰਪੈਂਡੀਕੁਲਰ ਡਿਸਟੈਂਸ ਆ ਬਿਟਵੀਨ ਦਾ ਟੂ ਫੋਰਸ ਉਹਨਾਂ ਦੀ ਮਲਟੀਪਲਾਈ ਹੁੰਦਾ ਟੌਰਕ ਤੇ ਆਪਣੇ ਕੋਲੇ ਕਿੰਨੇ ਲੱਗ ਰਹੀਆਂ ਫੋਰਸ ਦਾ ਤੁਹਾਨੂੰ ਪਤਾ BIL ਲੱਗ ਰਹੀਆਂ ਪਰ ਜਿਹੜਾ ਪਰਪੈਂਡੀਕੁਲਰ ਡਿਸਟੈਂਸ ਆ ਦੋਨੋਂ ਫੋਰਸ ਕਰ ਇਹ ਥੋੜਾ ਧਿਆਨ ਨਾਲ ਸਮਝਣ ਵਾਲੀ ਚੀਜ਼ ਸੀਗੀ ਕਿਵੇਂ ਦੇਖੋ ਕਿ ਸ਼ੁਰੂ ਚ ਆਪਾਂ ਕੀ ਕਿਹਾ ਸੀਗਾ ਇਹ ਚੀਜ਼ ਨੂੰ ਸਮਝਣ ਲਈ ਨਾ ਆਪਾਂ ਆਏ ਨੂੰ ਐਗਜ਼ਾਮਪਲ ਲਈ ਸੀ ਕਿ ਰੂਮ ਹੈ ਜਿਹੜਾ ਬਣਾਉਣਾ ਤਾਂ ਇੱਕ ਸਾਈਡ ਜਿਹੜੀ ਆਹ ਪੋਲ ਆ ਮਤਲਬ ਇੱਧਰਲੇ ਪਾਸੇ ਮੇਰੇ ਇਹ ਨੌਰਥ ਪੋਲ ਆਹ ਸਾਈਡ ਸਾਊਥ ਪੋਲ ਆ ਤਾਂ ਲੂਪ ਆਏ ਪਿਆ ਇੱਕ ਵਾਰੀ ਇਹ ਸਮਝੋ ਬੋਰਡ ਦੇ ਕੜੀ ਨਾਲ ਸਮਝੋ ਤਾਂ ਇੱਕ ਫੋਰਸ ਆਪਣੇ ਉੱਪਰ ਨੂੰ ਲੱਗ ਰਹੀ ਆ ਹੁਣ ਇੱਥੇ ਇੱਕ ਲੱਗ ਰਹੀ ਇੱਧਰ ਨੂੰ ਡਾਊਨਵਰਡ ਥੱਲੇ ਨੂੰ ਤਾਂ ਉਹਦੇ ਨਾਲ ਕੀ ਹੋਏਗਾ ਇਹ ਲੂਪ ਘੁੰਮੂਗਾ ਸ਼ੁਰੂ ਚ ਇਸ ਤਰ੍ਹਾਂ ਪਰ ਇਨੀਸ਼ੀਅਲੀ ਜਿਹੜਾ ਡਿਸਟੈਂਸ ਹੋਊਗਾ ਦੋਨੋਂ ਫੋਰਸ ਕਰ ਉਹ ਇਹਦੀ ਵਿਡਥ ਦੇ ਬਰਾਬਰ ਹੋਊਗਾ ਬੀ ਦੇ ਬਰਾਬਰ ਪਰ ਜਿਵੇਂ ਆਪਾਂ ਨੂੰ ਰੋਟੇਸ਼ਨ ਸ਼ੁਰੂ ਹੋਈ ਇਹਦੀ ਇਸ ਤਰ੍ਹਾਂ ਤਾਂ ਇਹ ਡਿਸਟੈਂਸ ਘਟੀ ਜਾਣਾ ਇਸ ਜਗ੍ਹਾ ਤੇ ਕੀ ਹੋਏਗਾ ਇੱਕ ਫੋਰਸ ਲੱਗ ਰਹੀ ਹੈ ਨੀਚੇ ਨੂੰ ਇੱਕ ਫੋਰਸ ਲੱਗ ਰਹੀ ਹੈ ਹੁਣ ਉੱਪਰ ਵੱਲ ਨੂੰ ਤਾਂ ਦੋਨੋਂ ਫੋਰਸ ਕਰਨਾ ਡਿਸਟੈਂਸ ਆ ਦੇਖੋ ਪਰਪੈਂਡੀਕੁਲਰ ਡਿਸਟੈਂਸ ਖਤਮ ਹੋ ਗਿਆ ਆਹ ਫੋਰਸ ਤੇਰੀ ਆਹ ਫੋਰਸ ਆ ਦੋਨੋਂ ਇੱਕੋ ਲਾਈਨ 'ਚ ਆ ਗਈਆਂ ਤਾਂ ਪਰਪੈਂਡੀਕੁਲਰ ਡਿਸਟੈਂਸ ਕੀ ਹੋ ਗਿਆ ਜ਼ੀਰੋ ਹੋ ਗਿਆ ਇਹ ਮਤਲਬ ਪਰਪੈਂਡੀਕੁਲਰ ਡਿਸਟੈਂਸ ਹੈ ਵੇਰੀ ਕਰ ਰਿਹਾ ਜਿਵੇਂ ਜਿਵੇਂ ਰੋਟੇਟ ਹੋ ਰਹੀ ਹੈ ਚੀਜ਼ ਤੁਹਾਨੂੰ ਆਪਾਂ ਡਾਇਗਰਾਮ ਨਾਲ ਕਿਵੇਂ ਸਮਝਾਂਗੇ ਇਹ ਚੀਜ਼ ਨੂੰ ਡਾਇਗਰਾਮ ਨਾਲ ਕਰਾਉਂਦੇ ਹਾਂ ਤੇ ਡਾਇਗਰਾਮ ਇੱਕ ਹੋਰ ਬਣਾ ਲਿਆ ਇੱਥੇ ਅਲੱਗ ਤੋਂ ਉਹ ਕੀ ਸ਼ੋਅ ਕਰਿਓ ਕਿ ਅਸੀਂ ਲੂਪ ਨੂੰ ਸਾਈਡ ਤੋਂ ਦੇਖ ਰਹੇ ਹਾਂ ਆਹ ਮੈਗਨੈਟਿਕ ਫੀਲਡ ਇੱਧਰ ਨੂੰ ਜਿਹੜਾ ਐਕਸਟਰਨਲ ਮੈਗਨੈਟਿਕ ਫੀਲਡ ਆ ਇੱਕ ਸਾਈਡ ਤੋਂ ਲੂਪ ਨੂੰ ਦੇਖ ਰਹੇ ਹਾਂ ਟੇਢਿਆਂ ਦੇਖ ਰਹੇ ਹਾਂ ਠੀਕ ਹੈ ਹੁਣ ਇਹ ਆਏ ਪਈ ਆ ਲੂਪ ਆਏ ਜਿਵੇਂ ਮੈਂ ਪਹਿਲਾਂ ਦੱਸਿਆ ਸੀਗਾ ਇੱਕ ਸਾਈਡ ਤੇ ਉੱਪਰ ਨੂੰ ਫੋਰਸ ਲੱਗ ਰਹੀ ਹੈ ਇੱਕ ਸਾਈਡ ਇੱਧਰ ਨੂੰ ਨੀਚੇ ਨੂੰ ਫੋਰਸ ਲੱਗ ਰਹੀ ਹੈ ਤਾਂ ਪਰਪੈਂਡੀਕੁਲਰ ਡਿਸਟੈਂਸ ਕਿਹੜਾ ਕਿਸੇ ਵੀ ਟਾਈਮ ਦਿਨਾਂ ਦੋਨੋਂ ਚਕਰ ਜਿਵੇਂ ਇੱਥੇ ਸ਼ੋਅ ਕਰਾਂ ਆਹ ਉੱਪਰੋਂ ਇਹਨੂੰ ਦੇਖ ਰਹੇ ਹਾਂ BC ਨੂੰ ਆਪਾਂ ਟੇਢਾ ਇਹ ਆਹ ਡਾਇਗਰਾਮ ਚ ਲੂਪ ਆਏ ਪਿਆ ਹੁਣ ਆਪਾਂ ਲੂਪ ਨੂੰ ਆਏ ਕਰਕੇ ਦੇਖ ਰਹੇ ਹਾਂ ਤਾਂ ਆਪਾਂ ਨੂੰ ਸਾਹਮਣੇ ਵਾਲਾ BC ਪੋਰਸ਼ਨ ਦਿਖ ਰਿਹਾ ਤਾਂ ਇਹਦੇ ਵਿੱਚ ਇੱਕ ਹਿੱਸੇ ਤੇ ਫੋਰਸ ਉੱਪਰ ਨੂੰ ਲੱਗ ਰਹੀ ਹੈ ਇੱਕ ਹਿੱਸੇ ਤੇ ਨੀਚੇ ਨੂੰ ਲੱਗ ਰਹੀ ਹੈ ਆ B ਹੈ ਆ C ਆ ਕੋਈ ਵੀ ਪੁਆਇੰਟ O ਮੰਨ ਤਾਂ ਪਰਪੈਂਡੀਕੁਲਰ ਡਿਸਟੈਂਸ ਕਿਹੜਾ ਹੋਏਗਾ ਦੋਨੋਂ ਫੋਰਸ ਵਿਚਕਾਰ ਆ ਮੰਨ ਲਓ F1 ਫੋਰਸ ਲਿਆ ਸੀ ਨਾ ਇਹਨਾਂ ਉੱਪਰ
ये एफ टू है तो परपेंडिकुलर से जो ओ बी है वो डिस्टेंस है परपेंडिकुलर दोनों फोर्स का क्योंकि एक फोर्स आ रही एक आ रही तो ओ बी लेना थे अपन इन टू ओ बी ओ बी की वैल्यू कैसे लगाएंगे इधर ही जो एंगल है ना एंगल कितना लेना था अपन थे आ मैग्नेटिक फील्ड है ठीक है आ अपने को ले किया लू बड़ा और इधर एरिया वेक्टर पर शो कर देने थे एरिया वेक्टर कितना वेक्टर होता है जो इन दोनों की परपेंडिकुलर होता है ਇਹਦਾ ਐਂਗਲ ਐਡ ਕਰਨਾ ਬਾਹਰ ਦਾ ਕਿੰਨਾ ਵਾ ਥੀਟਾ ਇਹ ਐਂਗਲ ਨੂੰ ਕੀ ਕਟ ਕਰ ਲੋ ਥੀਟਾ ਜੇ ਇਹ ਥੀਟਾ ਹੋਏਗਾ ਤਾਂ ਇਹਦੇ ਸਾਹਮਣੇ ਦੇਖ ਲੋ ਕੀ ਐਂਗਲ ਆ ਐਂਗਲ 90 ਮਿਨਟ ਥੀਟਾ ਹੋਊਗਾ ਵੀ 90 ਮਿਨਟ ਥੀਟਾ ਉੱਪਰ ਲੈਂ ਦਾ ਥੀਟਾ ਬਣ ਜਾਊਗਾ ਥੋੜਾ ਮੈਥ ਦੇ ਦਿਮਾਗ ਲਾ ਲਿਓ ਬਾਕੀ ਥੋੜਾ ਯਾਦ ਰੱਖਿਓ ਇਸ ਕੋਈ ਔਖਾ ਨਹੀਂਗਾ ਥੀਟਾ ਆ 90 ਮਿਨਟ ਥੀਟਾ ਤੋਂ ਉੱਪਰਲਾ ਥੀਟਾ ਹੈ ਤਾਂ ਇਹਦੇ ਅਕੋਰਡਿੰਗ ਆਪਾਂ ਐਂਗਲ ਯੂਜ਼ ਕਰਾਂਗੇ BOC BOC ਸੇ sin ਥੀਟਾ ਦੀ ਵੈਲਿਊ ਬਣਾਵਾਂਗੇ ਜਿਹੜਾ ਕਹਿੰਦਾ ਇਕੁਅਲ ਹੁੰਦਾ sin ਥੀਟਾ ਪਰਪੈਂਡੀਕੂਲਰ OB ਓਵਰ ਹਾਈਪੋਟੇਨਿਅਸ BC ਤਾਂ OB ਦੀ ਵੈਲਿਊ ਆ ਗਈ BC sin ਥੀਟਾ ਤੇ BIL BC ਦੀ ਵੈਲਿਊ B ਆ ਜਿੰਨੀ ਉਹਦੀ ਵਿਡਥ ਸੀ ਆ ਗਈ ਤੇ ਥੀਟਾ ਕਿਹਦੇ ਵਿਚਕਾਰ ਐਂਗਲ ਆ ਗਿਆ ਹੈ ਧਿਆਨ ਰੱਖਿਓ ਥੀਟਾ ਐਂਗਲ ਜਿਹੜਾ ਹੈਗਾ ਇਹ ਕਿਹਦੇ ਵਿਚਕਾਰ ਆ ਮੈਗਨੈਟਿਕ ਫੀਲਡ ਦੀ ਡਾਇਰੈਕਸ਼ਨ ਤੇ ਜਿਹੜਾ ਉਹਦਾ ਏਰੀਆ ਵੈਕਟਰ ਆ ਜਿਹਨੂੰ ਨਾਰਮਲ ਵੈਕਟਰ ਕਹਿੰਦੇ ਆ ਉਹਨਾਂ ਵਿਚਕਾਰ ਐਂਗਲ ਆ ਇਹ ਥੀਟਾ ਐਲ ਬੀ ਨੂੰ ਆਪਾਂ A ਪਰ ਦੇਣਾ ਤਾਂ ਟੌਰਕ ਦਾ ਇਕੁਏਸ਼ਨ ਆ ਗਿਆ ਬੀ ਆਈ ਏ ਸਾਈਨ ਥੀਟਾ ਟੌਰਕ ਐਕਟਿੰਗ ਔਨ ਦਾ ਰੈਕਟੈਂਗੂਲਰ ਲੂਪ ਇਹ ਚ ਨਾ ਜਿਵੇਂ ਆਪਾਂ ਗੌਸ ਥਿਉਰਮ ਚ ਨਿਊਮੈਰੀਕਲ ਕਰ ਦਿੰਦੇ ਹਾਂ ਨਿਊਮੈਰੀਕਲ ਤੁਹਾਨੂੰ ਆ ਸਕਦਾ ਹੈ ਇਹ ਚ ਐਂਗਲ ਦਾ ਧਿਆਨ ਰੱਖਣਾ ਬਸ ਜਿਵੇਂ ਆਪਾਂ ਗੌਸ ਥਿਉਰਮ ਚ ਰੱਖ ਦਿੰਦੇ ਸੀ ਕਿ ਜਿਹਦਾ ਐਂਗਲ ਆਪਾਂ ਨੂੰ ਨਾਰਮਲ ਦੇ ਵਿਚਕਾਰ ਤੇ ਮੈਗਨੈਟਿਕ ਫੀਲਡ ਦੇ ਵਿਚਕਾਰ ਲਿਆ ਫਿਰ ਤੇ ਜਿਹੜਾ ਗਿਵਨ ਹੋਇਆ ਐਂਗਲ ਉਹੀ ਯੂਜ਼ ਕਰਾਂਗੇ ਇੱਥੇ ਆਪਾਂ ਕਈ ਵਾਰ ਐਂਗਲ ਆਪਾਂ ਨੂੰ ਲੂਪ ਦੇ ਵਿੱਚ ਤੇ ਮੈਗਨੈਟਿਕ ਫੀਲਡ ਦੇ ਦੇਣਗੇ ਨਿਊਮੈਰੀਕਲ ਦੇ ਵਿੱਚ ਕਿ ਇੱਕ ਲੂਪ ਆ ਉਹ ਲੂਪ ਮੈਗਨੈਟਿਕ ਫੀਲਡ ਨਾਲ 30 ਡਿਗਰੀ ਐਂਗਲ ਤੇ ਪਿਆ ਤਾਂ ਆਪਾਂ ਆ 30 ਨਹੀਂ ਰਹਿਣਾ ਐਂਗਲ ਫਿਰ ਉਹਨੂੰ 90 ਚੋਂ ਮਾਈਨਸ ਕਰਕੇ ਉੱਥੇ ਕਰਨੀ ਪੈਲੀ ਆਪਾਂ 60 ਯੂਜ਼ ਕਰਾਂਗੇ ਜੇ ਲੂਪ ਦੇ ਵਿਚਕਾਰ ਤੇ ਮੈਗਨੈਟਿਕ ਫੀਲਡ ਦੇ ਵਿਚਕਾਰ ਐਂਗਲ ਦਿੱਤਾ ਜਦੋਂ ਮੋਸਟਲੀ ਟੌਰਕ ਵਾਲੇ ਕੁਐਸਚਨ ਤੁਹਾਨੂੰ ਲੂਪ ਦੇ ਵਿਚਕਾਰ ਹੀ ਐਂਗਲ ਹੋਊਗਾ ਕਿ ਲੂਪ ਇਜ਼ 30 ਡਿਗਰੀ ਵਿਦ ਦ ਮੈਗਨੈਟਿਕ ਫੀਲਡ ਤਾਂ ਫਿਰ ਆਪਾਂ ਐਂਗਲ 30 ਨਹੀਂ ਯੂਜ਼ ਕਰਨਾ 90 ਚੋਂ ਮਾਈਨਸ ਕਰ ਲੈਣਾ 30 ਤਾਂ 60 ਡਿਗਰੀ ਐਂਗਲ ਯੂਜ਼ ਕਰਕੇ ਪਤਾ ਲੱਗ ਜਾਣਾ ਤੇ ਜੇ ਇਹਨੂੰ ਆਪਾਂ ਲਿਖਣਾ ਹੋਇਆ ਉਹ ਚ ਵੈਕਟਰ ਫਾਰਮ ਚ ਤਾਂ ਫਿਰ ਉਹੀ ਆਈ ਬਾਹਰ ਰੱਖਿਓ ਬੀ ਕ੍ਰੋਸ ਏ ਲਿਖ ਦਿੰਦੇ ਆਪਾਂ ਆਈ ਵੈਕਟਰ ਤੋਂ ਬਾਹਰ ਰੱਖਿਆ ਜਾਊਗਾ ਏਰੀਆ ਜਿਹੜਾ ਉਹਦਾ ਵੈਕਟਰ ਕੁਆਂਟੀਟੀ ਆ ਤਾਂ ਆਈ ਇਨਟੂ ਬੀ ਕ੍ਰੋਸ ਏ ਇਹਦੀ ਇੱਕ ਟੌਰਕ ਦਾ ਮੈਗਨੀਟਿਊਡ ਆ ਜਾਊਗਾ ਵੈਕਟਰ ਫਾਰਮ ਵਿੱਚ ਡਾਇਰੈਕਸ਼ਨ ਜੇ ਤੁਹਾਨੂੰ ਪੁੱਛੀ ਜਾਂਦੀ ਹੈ ਟੌਰਕ ਦੀ ਫਿਰ ਉਹੀ ਮੈਗਨੈਟਿਕ ਫੀਲਡ ਤੇ ਏਰੀਆ ਵੈਕਟਰ ਦੋਵਾਂ ਦੇ ਪਰਪੈਂਡੀਕੂਲਰ ਹੋਏਗੀ ਟੌਰਕ ਦੀ ਡਾਇਰੈਕਸ਼ਨ ਤਾਂ ਇਹ ਟੌਪਿਕ ਹੈ ਸਾਰਾ ਧਿਆਨ ਨਾਲ ਇੱਕ ਵਾਰੀ ਦੇਖ ਲਓ ਡੈਰੀਵੇਸ਼ਨ ਵੀ ਆ ਸਕਦੀ ਹੈ ਨਿਊਮੈਰੀਕਲ ਵੀ ਆ ਸਕਦਾ ਫਿਰ ਇਹਦੇ ਬੇਸ ਤੇ ਜਿਹੜਾ ਮੇਨ ਟੌਪਿਕ ਹੈ ਚੈਪਟਰ ਦਾ ਉਹ ਗਲਵੈਨੋਮੀਟਰ ਹੈ ਉਹਦਾ ਪ੍ਰਿੰਸੀਪਲ ਆਈ ਯੂਜ਼ ਹੋਗਾ ਐਂਗਲ ਲੂਪ ਦਾ ਗਲਵੈਨੋਮੀਟਰ ਜਾਂ ਨੂੰ ਮੂਵਿੰਗ ਕੋਇਲ ਗਲਵੈਨੋਮੀਟਰ ਬੋਲਦੇ ਆ ਤਾਂ ਗਲਵੈਨੋਮੀਟਰ ਕੰਮ ਦੇਖੋ ਕਿਵੇਂ ਕਰਦਾ ਕੰਸਟਰਕਸ਼ਨ ਬਹੁਤ ਸਿੰਪਲ ਹੈ ਇਹਦੀ ਪਰ ਨਿੱਕੇ ਨਿੱਕੇ ਕੁਐਸਚਨਸ ਕਾਫੀ ਬਣ ਜਾਂਦੇ ਇਹਦੇ ਵਿੱਚੋਂ ਇੱਕ ਆਪਣੇ ਲਈ ਇੱਕ ਲੂਪ ਹੁੰਦਾ ਰੈਕਟੈਂਗੂਲਰ ਸ਼ੇਪ ਲੈਂਦੇ ਆਪਾਂ ਲੂਪ ਦੀ ਉਹਨੂੰ ਬਾਉਂਡ ਕੀਤਾ ਹੁੰਦਾ ਇਸ ਤਰ੍ਹਾਂ ਨੰਬਰ ਆਫ ਟਰਨਸ ਨਾਲ ਲਾਰਜ ਨੰਬਰ ਆਫ ਟਰਨਸ ਲੈ ਕੇ ਉਹਦਾ ਲੋਅਰ ਪਾਰਟ ਆਪਾਂ ਸਪ੍ਰਿੰਗ ਨਾਲ ਜੋੜਿਆ ਹੁੰਦਾ ਤੇ ਇੱਕ ਸਾਈਡ ਆਪਾਂ ਇੱਥੇ ਮੈਗਨੇਟ ਯੂਜ਼ ਕੀਤੇ ਹੁੰਦੇ ਥੋੜੇ ਜਿਹੜੇ ਹੈਗੇ ਆ ਸਰਕੂਲਰ ਮੈਗਨੇਟ ਜਾਂ ਰੇਡੀਅਲ ਮੈਗਨੇਟ ਯੂਜ਼ ਕੀਤੇ ਇਹਨਾਂ ਨੂੰ ਉਹ ਯੂਜ਼ ਕਰਦੇ ਨੇ ਤਾਂ ਇਹਨੂੰ ਹੈਂਗ ਕੀਤਾ ਤਾਂ ਇੱਥੇ ਥੋੜੀ ਥਿੱਕ ਵਾਇਰ ਯੂਜ਼ ਕੀਤੀ ਹੁੰਦੀ ਹੈ ਬ੍ਰੌਂਜ ਵਾਇਰ ਯੂਜ਼ ਕਰਦੇ ਨੇ ਇਹਦੇ ਉੱਪਰ ਕੀ ਲੱਗਾ ਹੁੰਦਾ ਇੱਥੇ ਸਾਈਡ ਤੇ ਇੱਕ ਮਿਰਰ ਲੱਗਾ ਹੋਊਗਾ ਇੱਕ ਇੱਥੇ ਹੈਡ ਲੱਗਾ ਹੁੰਦਾ ਜਿਹੜਾ ਨੂੰ ਰੋਟੇਟ ਕਰਨਾ ਸੀ ਇਸ ਕਰਕੇ ਤੇ ਜਿਹੜੀ ਲੋਅਰ ਐਂਡ ਦਾ ਉਹ ਇੱਕ ਸਪ੍ਰਿੰਗ ਨਾਲ ਲਾਈਟ ਸਪ੍ਰਿੰਗ ਨਾਲ ਯੂਜ਼ ਕੀਤਾ ਹੁੰਦਾ ਤੇ ਦੋ ਟਰਮੀਨਲਸ ਹੁੰਦੇ ਦੀ ਜਿਹੜੀ ਵਾਇਰ ਆ ਟਰਮੀਨਲ ਜਿੱਥੇ ਮਰਜ਼ੀ ਬਣਾ ਸਕਦੇ ਹੋ ਇੱਥੇ ਸ਼ੋਅ ਕਰਦੇ ਹੋ ਇੱਕ ਆ ਵਾਇਰ ਆ ਰਹੀ ਆ ਇਹ T1 ਟਰਮੀਨਲ ਹੈ ਜਿੱਥੇ ਆਪਾਂ ਇਨਪੁੱਟ ਦੇਣੀ ਹੈ ਇੱਥੇ ਦਾ ਕੀ ਦਿਖਾ ਦਿਓ T2 ਟਰਮੀਨਲ ਮਤਲਬ ਜਿੱਥੇ ਆਪਾਂ ਇਨਪੁੱਟ ਤੇ ਆਊਟਪੁੱਟ ਕਨੈਕਟ ਕਰ ਦਿੰਦੇ ਹਾਂ ਜਿਵੇਂ ਕਿ ਲੈਬ ਦੇ ਵਿੱਚ ਹੁੰਦਾ ਨਾ ਰੈੱਡ ਤੇ ਬਲੈਕ ਵਾਲਾ ਤਾਂ ਉਹ ਇਹ ਦੋ ਟਰਮੀਨਲ ਆ ਜਿੱਥੇ ਆਪਾਂ ਕਰੰਟ ਸ਼ੋਅ ਕਰਦੇ ਪਏ ਕਿ ਇਨਪੁੱਟ ਹੋ ਰਿਹਾ ਤੇ ਆਊਟਪੁੱਟ ਆ ਰਿਹਾ ਕੰਮ ਕਿਵੇਂ ਕਰਦਾ ਦੇਖੋ ਇਹ ਸਿੰਪਲ ਹੈ ਇਹਦਾ ਤਰੀਕਾ
एक एक चार कोर भी पर नहीं पाया जी आ कोर है जी वो सॉफ्टवेयर अंदी फिल कर दिया पर उधर रीजन अपन ना करके डिस्कस कर देगा तो पर सब तो पहले तो बेसिक प्रिंसिपल कुछ है होगा कि काम के लिए बेस्ट कर रहा पर हमारे तो यही रेक्टेंगुलर लूप दे कर प्रिंसिपल दे काम करता कि जो भी रेक्टेंगुलर लूप नो अब करंट चलाने हैं तो मैग्नेटिक फील्ड की अर्थ नो टॉर्क ले होगा तो टॉर्क करके ये तो रोटेट करना शुरू कर दूंगा एक तो नहीं भी पसंद है जो टॉर्क वाले जी कि टॉर्क मैक्सिमम के तो लगनी है तो मिनिमम के तो लगनी है ते दिखते हैं रखना पा कि जो एंगल जेड़ा है 90 डिग्री हो जाए तो टॉर्क मैक्सिमम होएगी 0 डिग्री एंगल होएगा तो टॉर्क की होएगी मिनिमम होएगी पर पोजीशन भी रखनी है कि मैं होगी जब मैं वॉच पढ़ा सी जा जनरेटर से पढ़ते हैं कि जब आप बॉल का रूम दिया तो आप पोजीशन के ऊपर टॉर्क मैक्सिमम होएगी क्योंकि मैग्नेटिक फील्ड इधर नो एरिया वेक्टर ऊपर नो तो मैक्सिमम टॉर्क इतने लगेगी हॉरिजॉन्टल पोजीशन से जिवें जिवें वो एक वर्टिकल पोजीशन जाऊगा टॉर्क जीरो हो जाएगी क्योंकि एरिया भी इधर हो गया मैग्नेटिक फील्ड भी इधर हो गया तो वर्टिकल पोजीशन से टॉर्क जीरो होगी टॉर्क जीरो होने का मतलब ये रुक जाऊगा इतने खड़ जाऊगा ठीक है इतने रोटेट करना शुरू करूंगा इतने मैक्सिमम टॉर्क लगेगी रोटेट करवा के वो इतने ले आएगी तो इस पोजीशन से आगे की होगा ये रुक पर ये ना मोशन जब एक्चुअल देखिए ये क्या क्या होगा लूप का ਪਹਿਲਾਂ ਇੱਥੇ ਆ ਟੌਰਕ ਲੱਗ ਕੇ ਇੱਥੇ ਆ ਜੂਏ ਪਰ ਇੱਕੋ ਦਮ ਰੁਕ ਜੂ ਆ ਹੀ ਰੁਕੂਗਾ ਇੱਥੇ ਜਾ ਕੇ ਆਪਦੀ ਪੋਜੀਸ਼ਨ ਥੋੜਾ ਗਾਂ ਲੱਗ ਜੂਗਾ ਫਿਰ ਥੋੜਾ ਟਾਈਮ ਇਹਨੂੰ ਕੀ ਰੁਕੂਗਾ ਆਸਕਿਲੇਟ ਕਰਦਾ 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 ਇੱਕ ਜਗ੍ਹਾ ਤੇ ਰੁਕ ਜੂਗਾ ਮਤਲਬ ਮੈਕਸਿਮਮ ਇਹਦੀ ਰੋਟੇਸ਼ਨ ਹੈ ਜੀ ਉਹ 90 ਡਿਗਰੀ ਹੋ ਸਕਦੀ ਹੈ ਤੋਸ਼ੀ ਨੂੰ ਵੀ ਯੂਜ਼ ਦੇਖੋ ਕਿਵੇਂ ਕਰਦੇ ਆ ਕਰੰਟ ਦੀ ਮੈਜ਼ਰਮੈਂਟ ਕਰਦੇ ਜੀ ਤਾਂ ਆਪਾਂ ਸਭ ਤੋਂ ਪਹਿਲਾਂ ਇੱਕ ਰੈਕਟੈਂਗੂਲਰ ਲੂਪ ਬਣਾ ਲਿਆ ਉਹਨੂੰ ਮੈਗਨੈਟਿਕ ਫੀਲਡ 'ਚ ਰੱਖਤਾ ਇਹਦੇ ਉੱਪਰ ਆਪਾਂ ਨੂੰ ਪਤਾ ਜਦੋਂ ਹੀ ਕਰੰਟ ਆਨ ਕਰਾਂਗੇ ਫਿਰ ਤੁਸੀਂ ਸਵਿਚ ਆਨ ਕਰਾਂਗੇ ਤਾਂ ਇਹਦਾ ਲੂਪ ਦੇ ਵਿੱਚ ਕੀ ਜਾਂਦਾ ਸ਼ੁਰੂ ਹੋ ਜਾਊਗਾ ਕਰੰਟ ਚੱਲੂਗਾ ਤੇ ਉਹ ਕਰੰਟ ਕਰਕੇ ਇਹਦੇ ਉੱਪਰ ਟੌਰਕ ਐਕਟ ਕਰੂਗੀ ਕਿੰਨੀ ਟੌਰਕ ਐਕਟ ਕਰੂਗੀ ਉਹਦੀ ਬੀ ਆਈ ਏ ਸਾਈਨ ਥੀਟਾ ਪਰ ਇਹ ਸਿੰਗਲ ਲੂਪ ਦੀ ਹੁੰਦੀ ਹੈ ਇੱਥੇ ਆਪਾਂ ਗਲੋਨੋਮੀਟਰ ਜ਼ਿਆਦਾ ਨੰਬਰ ਆਫ ਲੂਪਸ ਲੈ ਰਹੇ ਹਾਂ ਤਾਂ ਇਨਟੂ ਐਨ ਵੀ ਆ ਗਿਆ ਐਨ ਵੀ ਆਈ ਏ ਸਾਈਨ ਥੀਟਾ ਆ ਗਿਆ ਦੈਨ ਆਪਾਂ ਕੀ ਕਹਿਣਾ ਕਿ ਜਦੋਂ ਇਹ ਰੋਟੇਟ ਹੋਇਆ ਇਹਦਾ ਲੋਅਰ ਐਂਡ ਆ ਉਹ ਕਦ ਨਾਲ ਕਨੈਕਟਡ ਆ ਸਪ੍ਰਿੰਗ ਨਾਲ ਤਾਂ ਜਦੋਂ ਹੀ ਇਹ ਘੁੰਮੂਗਾ ਜਿਹੜਾ ਸਪ੍ਰਿੰਗ ਆ ਠੀਕ ਹੈ ਉਹਦੇ ਉੱਪਰ ਕੀ ਹੋਏਗਾ ਰੋਟੇਟ ਹੋਊਗਾ ਤੇ ਜਦੋਂ ਸਪ੍ਰਿੰਗ ਨੂੰ ਆਪਾਂ ਰੋਟੇਟ ਕਰਦੇ ਆ ਠੀਕ ਹੈ ਦੋ ਤਰ੍ਹਾਂ ਦੇ ਸਪ੍ਰਿੰਗ ਹੁੰਦੇ ਇੱਕ ਤਾਂ ਨੱਪਾਂ ਵਾਲੇ ਹੁੰਦੇ ਆ ਇੱਕ ਰੋਟੇਟ ਵਾਲੇ ਹੁੰਦੇ ਆ ਦੋਵਾਂ ਦਾ ਕੰਮ ਕੀ ਹੁੰਦਾ ਉਹੀ ਰੀਸਟੋਰਿੰਗ ਫੋਰਸ ਦੇਣਾ ਜਦੋਂ ਇਹ ਰੋਟੇਟ ਹੋਇਆ ਸਪ੍ਰਿੰਗ ਰੋਟੇਟ ਹੋਣ ਨਾਲ ਕੀ ਹੋਏਗਾ ਇੱਕ ਤੋਂ ਕੀ ਮਿਲੂਗੀ ਆਪਾਂ ਨੂੰ ਆਪੋਜ਼ਿਟ ਰੀਸਟੋਰਿੰਗ ਟੌਰਕ ਮਿਲੇਗੀ ਇੱਥੇ ਰੀਸਟੋਰਿੰਗ ਟੌਰਕ ਕੀ ਕਰੇਗੀ ਇਸ ਟੌਰਕ ਦੇ ਆਪੋਜ਼ਿਟ ਵਰਕ ਕਰੇਗੀ ਤੇ ਉਹਦਾ ਫਾਰਮੂਲਾ ਹੁੰਦਾ ਰੀਸਟੋਰਿੰਗ ਟੌਰਕ ਦਾ ਡਾਇਰੈਕਟਲੀ ਪ੍ਰੋਪੋਰਸ਼ਨਲ ਹੁੰਦੀ ਹੈ ਉਹਦਾ ਦੇ ਜਿੰਨਾ ਆਪਾਂ ਉਹਨੂੰ ਸਪ੍ਰਿੰਗ ਨੂੰ ਰੋਟੇਟ ਕਰਵਾਉਂਦੇ ਇਹਨੂੰ ਬੋਲਦੇ ਡਿਫਲੈਕਸ਼ਨ ਜਿੰਨੀ ਡਿਫਲੈਕਸ਼ਨ ਜ਼ਿਆਦਾ ਹੋ ਰਹੀ ਹੁੰਦੀ ਦੀ ਉਨੀ ਆਪੋਜ਼ਿਟ ਰੀਸਟੋਰਿੰਗ ਫੋਰਸ ਜ਼ਿਆਦਾ ਮਿਲਦੀ ਪਈ ਹੁੰਦੀ ਹੈ ਤੇ ਜੇ ਆਪਾਂ ਪ੍ਰੋਪੋਰਸ਼ਨ ਦਾ ਸਾਈਨ ਹਟਾਈਏ ਤਾਂ ਇੱਥੇ ਇੱਕ ਟਰਮ ਲੱਗਦੀ ਆ ਸਪ੍ਰਿੰਗ ਕਾਂਸਟੈਂਟ K ਇਹਦੀ ਵੀ ਡਿਪੈਂਡ ਕਰਦਾ ਇਹ ਚੀਜ਼ ਉੱਪਰ ਡਿਪੈਂਡ ਕਰਦੀ ਵੈਲਿਊ ਸਪ੍ਰਿੰਗ ਦੀਆਂ ਡਾਈਮੈਂਸ਼ਨਸ ਦੇ ਉੱਪਰ ਜਾਂ ਸਪ੍ਰਿੰਗ ਦੇ ਸਾਈਜ਼ ਦੇ ਉੱਪਰ ਕਹਿ ਲਓ ਜਾਂ ਉਹਦੇ ਮਟੀਰੀਅਲ ਦੇ ਉੱਪਰ ਕਹਿ ਲਓ ਤਾਂ ਉਹਦੇ ਵੀ ਡਿਪੈਂਡ ਕਰਦੀ ਇਹ ਜਿੰਨੀ ਜ਼ਿਆਦਾ ਹੋਈ ਉਨੀ ਰੀਸਟੋਰਿੰਗ ਟੌਰਕ ਜ਼ਿਆਦਾ ਹੋਏਗੀ ਤਾਂ ਆਹ ਟੌਰਕ ਜਿਹੜੀ ਰੀਸਟੋਰਿੰਗ ਆ ਇਹਨੂੰ ਰੋਕ ਲਈ ਘੁਮਾਉਣ ਤੋਂ ਜਿਹੜੀ ਕਰੰਟ ਵਾਲੀ ਮੈਗਨੈਟਿਕ ਟੌਰਕ ਆ ਉਹਨੂੰ ਘੁਮਾ ਲਈ ਹੈ ਲੈਟ ਕਰ ਲਓ ਕਿ ਇਹ ਇਹਨੂੰ ਕਲੋਕ ਵਾਈਜ਼ ਘੁਮਾ ਰਹੀ ਹੈ ਇਹ ਇਹਨੂੰ ਐਂਟੀ ਕਲੋਕ ਆਪੋਜ਼ਿਟ ਪੁਸ਼ ਕਰਦੀ ਰਹੀ ਹੈ ਤਾਂ ਇੱਕ ਬੈਲੈਂਸ ਪੁਆਇੰਟ ਬਣ ਜਾਂਦਾ ਜਿੱਥੇ ਕੀ ਹੋ ਜਾਂਦਾ ਜਿਹੜੀ ਆਪਣੀ ਮੈਗਨੈਟਿਕ ਟੌਰਕ ਆ ਤੇ ਰੀਸਟੋਰਿੰਗ ਟੌਰਕ ਦੋਨੋਂ ਬੈਲੈਂਸ ਹੋ ਜਾਂਦੇ ਆ ਇਕੁਇਲਿਬ੍ਰੀਅਮ ਚ ਹੋ ਜਾਂਦੇ ਆ ਜਿੱਥੇ ਦੋਨੋਂ ਬੈਲੈਂਸ ਹੋ ਗਈਆਂ ਤਾਂ ਆਪਾਂ ਕਹਾਂਗੇ ਕੀ ਹੋ ਗਿਆ ਜਿਹੜਾ ਕੁਆਇਲ ਸੀ ਉਹ ਘੁੰਮਣਾ ਬੰਦ ਕਰ ਦੂਗੀ ਜਿਵੇਂ ਇੱਥੇ ਸੀ ਮੰਨ ਲਓ ਤਾਂ 10 ਡਿਗਰੀ ਘੁੰਮੀ 10 ਡਿਗਰੀ ਦੇ ਕੀ ਹੋ ਗਿਆ ਉਸਕਾਰ ਇਕੁਇਲਿਬ੍ਰੀਅਮ ਸੈਟਅਪ ਹੋ ਗਿਆ ਤਾਂ ਰੁਕ ਜੂਗਾ ਉਸ ਤੋਂ ਬਾਅਦ ਜਿਹੜੇ ਪੁਰਾਣੇ ਡੋਮੈਨੋਮੀਟਰ ਹੁੰਦੇ ਸੀਗੇ ਉਹਨਾਂ ਚ ਕੀ ਹੁੰਦਾ ਇੱਕ ਮਿਰਰ ਲੱਗਾ ਹੁੰਦਾ ਸੀ ਇੱਥੇ ਤੇ ਮਿਰਰ ਦੇ ਸਾਹਮਣੇ ਇੱਕ ਸਕੇਲ ਰੱਖਿਆ ਹੁੰਦਾ ਸੀਗਾ ਸਕੇਲ ਦੇ ਉੱਪਰ ਉਹਦੀ ਰਿਫਲੈਕਸ਼ਨ ਪੈ ਜਾਂਦੀ ਸੀ ਪਹਿਲਾਂ 0 ਦੇ ਉੱਪਰ ਤੇ ਜਦੋਂ ਉਹ ਕੁਆਇਲ ਘੁੰਮਦੀ ਸੀ ਤੇ ਮਿਰਰ ਦੀ ਰਿਫਲੈਕਸ਼ਨ ਵੀ ਅੱਗੇ ਚਲੀ ਜਾਂਦੀ ਸੀਗੀ ਤੋਂ ਸਕੇਲ ਦੇ ਉੱਪਰ ਲਿਖਿਆ ਹੁੰਦਾ 1 ਐਂਪੀਅਰ 2 ਐਂਪੀਅਰ 3 ਐਂਪੀਅਰ ਤੇ ਜਿੱਥੇ ਉਹ ਰਿਫਲੈਕਸ਼ਨ ਪੈ ਰਹੀ ਹੁੰਦੀ ਸੀਗੀ ਉਹ ਤੋਂ ਉਹਨੂੰ ਪਤਾ ਲੱਗ ਜਾਂਦਾ ਕਰੰਟ ਕਿੰਨਾ ਚੱਲਦਾ ਅੱਜ ਕੱਲ੍ਹ ਜਿਹੜੇ ਹੁੰਦੇ ਉਹ ਪੁਆਇੰਟਰ ਵਾਲੇ ਹੁੰਦੇ ਆ ਪਹਿਲਾਂ ਮਿਰਰ ਵਾਲੇ ਹੁੰਦੇ ਸੀ ਕੰਟੇਨਰ ਦਾ ਤਾਂ ਇੱਥੇ ਆਪਾਂ ਮੈਗਨੈਟਿਕ ਟੌਰਕ ਦੀ ਵੈਲਿਊ ਭਰ ਦੋ ਐਨ ਬੀ ਆਈ ਏ ਸਾਈਨ ਥੀਟਾ ਤੇ ਰੀਸਟੋਰਿੰਗ ਟੌਰਕ ਜਿਹੜੀ ਐਕਟ ਕਰ ਰਹੀ ਹੈ ਉਹ ਹੈਗੀ ਹੈ ਕੇ ਇਨਟੂ ਫਾਈ ਤੇ ਜੇ ਆਪਾਂ ਕਰੰਟ ਦੀ ਵੈਲਿਊ ਵੱਢਦੀ ਹੈ ਮੈਜ਼ਰਮੈਂਟ
बाकी टर्म उधर ले जाने पर डिवाइड करके k ओवर इनटू phi ओवर n ba sin theta आ रिलेशन एक तो क्वांटिटी मेजरमेंट कर लेंगे पर प्रॉब्लम इथे क्लोज ही है कि जो थीटा बदलूगा जेड़ा हैगा थीटा किदे विचकार एंगल आ कॉइल दे एरिया दे विचकार ते मैग्नेटिक फील्ड दी डायरेक्शन विचकार हुन जदों कॉइल घूमूगी तां एंगल ही दा बदलूगा ओदे नाल की होएगा हुन जिहड़ी साइन दी वैल्यू हुंदी है ना ओह लीनियर नहीं हुंदी मैनूं पता साइन दी वैल्यू इस तरह चलदी हुंदी है कर्व शेप च तां ओदे नाल की होएगा जे टॉर्क बदल रही है ਜਿਹੜਾ NBA ਕਾਦੀ ਵੈਲਿਊ ਹੈ ਸਾਰੀ ਟਾਰਕ ਦੀ ਹੁਣ ਜੇ ਟਾਰਕ ਬਦਲ ਰਹੀ ਹੈ ਥੀਟਾ ਬਦਲ ਰਿਹਾ ਤਾਂ ਉਹਨਾਂ ਕੀ ਹੋਏਗਾ ਕਿ ਪਹਿਲਾ ਟਾਰਕ ਮੈਕਸਿਮਮ ਐਕਟ ਕਰ ਰਹੀ ਹੁੰਦੀ ਸ਼ੁਰੂ ਵਿੱਚ ਮਤਲਬ ਮੈਕਸਿਮਮ ਟਾਰਕ ਐਕਟ ਕਰਦਾ ਮਤਲਬ ਕੁਆਇਲ ਈਜ਼ੀਲੀ ਘੁੰਮ ਰਹੀ ਹੁੰਦੀ ਸ਼ੁਰੂ ਵਿੱਚ ਪਰ ਜਿਵੇਂ ਜਿਵੇਂ ਕੁਆਇਲ ਨੇ ਘੁੰਮਣਾ ਖਤਮ ਘੁੰਮੀ ਜਾਣਾ ਤਾਂ ਟਾਰਕ ਘਟਣੀ ਆ ਜਦੋਂ ਟਾਰਕ ਘਟੂਗੀ ਹੁਣ ਉਨੇ ਹੀ ਕਰੰਟ ਨਾਲ ਟਾਰਕ ਕੁਆਇਲ ਘਟ ਘੁੰਮੂਗੀ ਪਹਿਲਾਂ ਉਨੇ ਕਰੰਟ ਨਾਲ ਹੀ ਟਾਰਕ ਜ਼ਿਆਦਾ ਘੁੰਮੂਗੀ ਹੁਣ ਜਿਵੇਂ ਜਿਵੇਂ ਜ਼ਿਆਦਾ ਘੁੰਮੀ ਜਾਊਗੀ ਐਂਗਲ ਬਦਲ ਗਿਆ ਕੁਆਇਲ ਘੱਟ ਘੁੰਮੂਗੀ ਤਾਂ ਆਪਾਂ ਇਹ ਚੀਜ਼ ਨੂੰ ਲਿਮਿਟ ਕਰ ਲਈਏ ਆਪਣਾ ਨਾ ਖਰਾਬ ਹੋ ਗਿਆ ਨਾ ਆਪਣੀ ਕੈਲਕੂਲੇਸ਼ਨ ਦੇ ਵਿੱਚ ਤਾਂ ਆਪਾਂ ਕੀ ਕਰਨਾ ਜਿਹੜਾ ਐਂਗਲ ਹੈ ਜਿਹੜਾ ਇਹ 90 ਡਿਗਰੀ ਕਰ ਲੈਣਾ ਤਾਂ ਤੁਹਾਨੂੰ ਲਿਖਾਇਆ ਹੋਇਆ ਸਾਰਾ ਨੋਟਸ ਦੇ ਵਿੱਚ ਕੀ ਕਰ ਦਿੰਦੇ ਆਪਾਂ ਐਂਗਲ 90 ਡਿਗਰੀ ਕਰ ਲਈ ਕੀ ਆਪਾਂ ਜਿਹੜੇ ਮੈਗਨੈਟਸ ਉਹ ਰੇਡੀਅਨ ਵਰਤਦੇ ਹਾਂ ਨੇ ਤਾਂ ਤੁਸੀਂ ਬੜਾ ਐਕਸਪਲੇਨੇਸ਼ਨ ਪੇਪਰਸ ਦੇਣ ਦੀ ਲੋੜ ਨਹੀਂ ਸਿੰਪਲ ਦੱਸ ਦਿਓ ਕਿ ਇਹ ਕਿ ਰੇਡੀਅਲ ਮੈਗਨੈਟਸ ਨਾਲ ਕੀ ਹੋਇਆ ਜਿਹੜਾ ਮੈਗਨੈਟਿਕ ਫੀਲਡ ਆ ਉਹ ਰੇਡੀਅਲੀ ਹੋ ਗਿਆ ਇਸ ਤਰ੍ਹਾਂ ਮੈਗਨੈਟਿਕ ਫੀਲਡ ਲਾਈਨਸ ਜਿਹੜੀਆਂ ਉਹ ਇਸ ਤਰ੍ਹਾਂ ਬਣ ਗਈਆਂ ਇੱਕ ਡਾਇਰੈਕਟ ਉਹਨਾਂ ਨੂੰ ਹੋਰ ਬਣਾਈ ਗਈ ਉਹਦੇ ਪੜ੍ਹੀ ਦੱਸ ਦਿਓ ਤੇ ਉਹਦੇ ਨਾਲ ਜਿਹੜਾ ਐਂਗਲ ਹੁੰਦਾ ਆ ਪਰਪੈਂਡੀਕੂਲਰ ਆ ਤੇ ਏਰੀਆ ਵੈਕਟਰ ਨਾਲ ਵੀ ਇਹਦਾ ਐਂਗਲ ਕੀ ਰਹੂਗਾ ਆਲਵੇਜ ਮੈਗਨੈਟਿਕ ਫੀਲਡ ਲਾਈਨਸ ਦਾ ਉਹ ਪਰਪੈਂਡੀਕੂਲਰ ਹੋਊਗਾ 90 ਡਿਗਰੀ ਰਹੂਗਾ ਜਿਹੜਾ ਇਹ ਐਂਗਲ ਹੁੰਦਾ ਮੈਗਨੈਟਿਕ ਫੀਲਡ ਤੇ ਏਰੀਆ ਵੈਕਟਰ ਦੇ ਵਿਚਕਾਰ ਤੇ ਜਦੋਂ ਆਪਾਂ ਰੇਡੀਅਲ ਮੈਗਨੈਟਸ ਯੂਜ਼ ਕੀਤੇ ਤਾਂ ਐਂਗਲ ਕੀ ਰਹੂਗਾ ਏਰੀਆ ਤੇ ਮੈਗਨੈਟਿਕ ਫੀਲਡ ਦੇ ਵਿਚਕਾਰ 90 ਡਿਗਰੀ ਤਾਂ ਆਪਾਂ 90 ਕਰ ਸਕਦੇ ਹਾਂ ਤਾਂ ਜਿਹੜੀ ਆਪਾਂ ਨੂੰ ਪ੍ਰੋਬਲਮ ਸੀਗੀ ਉਹ ਖਤਮ ਹੋ ਗਈ ਟਾਰਕ ਕੀ ਹੋ ਗਿਆ ਹੁਣ ਕਾਂਸਟੈਂਟ ਹੋ ਗਿਆ ਟਾਰਕ ਕਾਂਸਟੈਂਟ ਹੋਣ ਨਾਲ ਕੀ ਹੋਇਆ ਕਿ ਇਹ ਹੁਣ ਕਰੰਟ ਦੇ ਬਿਲਕੁਲ ਡਾਇਰੈਕਟਲੀ ਪ੍ਰੋਪੋਰਸ਼ਨਲ ਹੋ ਗਈ ਰਿਫਲੈਕਸ਼ਨ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਸੀਗਾ ਕਿ ਇਹ ਬਾਕੀ ਟਰਮਾਂ ਕਾਂਸਟੈਂਟ ਆ ਸਕਦੀਆਂ NBA ਦੇ ਮਤਲਬ ਹੁਣ ਇਕੁਅਲ ਕਰੰਟ ਦੀ ਚੇਂਜ ਨਾਲ ਜਿਹੜੀ ਇਹਦੀ ਡਿਫਲੈਕਸ਼ਨ ਵੀ ਇਕੁਅਲ ਆਏਗੀ ਕਿ ਮਤਲਬ ਪਹਿਲਾਂ ਮੰਨ ਲਓ ਆਪਾਂ 0 ਤੋਂ 1 ਤੇ ਕਰੰਟ ਗਿਆ ਤਾਂ ਡਿਫਲੈਕਸ਼ਨ ਮੰਨ ਲਓ 2 ਡਿਗਰੀ ਆਈ ਹੈ ਹੁਣ 1 ਤੋਂ 2 ਤੇ ਜਾਊਗਾ ਕਰੰਟ ਤਾਂ ਡਿਫਲੈਕਸ਼ਨ ਫਿਰ 2 ਡਿਗਰੀ ਆਊਗੀ 3 ਤੋਂ 4 ਤੇ ਜਾ 2 ਤੋਂ 3 ਤੇ ਜਾਊਗਾ ਕਰੰਟ ਡਿਫਲੈਕਸ਼ਨ ਫਿਰ 2 ਡਿਗਰੀ ਆਊਗੀ ਤਾਂ ਮਤਲਬ ਕਰੰਟ ਦੇ ਡਿਫਲੈਕਸ਼ਨ ਇੱਕ ਦੂਜੇ ਦੇ ਕੀ ਹੋ ਗਏ ਡਾਇਰੈਕਟਲੀ ਹੋ ਗਏ ਇਹਦੇ ਨਾਲ ਆਪਾਂ ਸਕੇਲ ਆ ਉਹ ਆਪਣਾ ਜਿਹੜਾ ਹੋਊਗਾ ਲੀਨੀਅਰ ਸਕੇਲ ਬਣ ਜਾਊਗਾ ਲੀਨੀਅਰ ਮਤਲਬ ਉਹ ਚ ਇਕੁਅਲ ਚੇਂਜਸ ਆਉਣਗੀਆਂ ਜਿਵੇਂ ਇੱਥੇ ਹੋਊਗਾ 0 ਫਿਰ ਉਨੇ ਡਿਸਟੈਂਸ ਤੇ 1 ਹੋਏਗਾ ਉਨੇ ਡਿਸਟੈਂਸ ਤੇ 2 ਉਨੇ ਡਿਸਟੈਂਸ ਤੇ 3 ਤੇ ਇਸ ਤਰ੍ਹਾਂ ਆਪਾਂ ਈਜ਼ੀਲੀ ਜਿਹੜਾ ਕਿ ਸਕੇਲ ਕੰਸਟਰਕਟ ਕਰਕੇ ਕਰੰਟ ਦੀ ਮੈਜ਼ਰਮੈਂਟ ਕਰ ਸਕਦੇ ਠੀਕ ਹੈ ਤਾਂ ਇਹਨੂੰ ਬਾਅਦ ਤੁਸੀਂ ਕੁਝ ਲਿਖਣਾ ਵਾ ਕਿ ਇੱਥੋਂ ਸ਼ੋਅ ਹੋ ਗਿਆ ਕਿ ਕਰੰਟ ਡਿਫਲੈਕਸ਼ਨ ਹੈ ਜੀ ਡਾਇਰੈਕਟਲੀ ਪ੍ਰੋਪੋਰਸ਼ਨਲ ਹੋ ਗਈ ਕਰੰਟ ਦੇ ਤਾਂ ਉੱਥੋਂ ਆਪਾਂ ਕੀ ਕਰਾਂਗੇ ਕਿ ਸਕੇਲ ਕੰਸਟਰਕਟ ਕਰਕੇ ਆਪਾਂ ਕਰੰਟ ਦੀ ਮੈਜ਼ਰਮੈਂਟ ਕਰ ਸਕਦੇ ਹਾਂ ਤਾਂ ਇਹ ਸਾਰਾ ਕੰਮ ਆ ਗੈਲਵੈਨੋਮੀਟਰ ਦੇ ਵਿੱਚ ਫਿਰ ਇਹਦੇ ਦੋਨੋਂ ਪਾਸਾਂ ਦੇ ਆ ਵੈਸੇ ਆ ਤਦਾਸੀ ਤਾਂ ਰੇਡੀ ਮੈਗਨੈਟਸ ਦਾ ਮਿਰਰ ਦਾ ਕੰਮ ਕੀ ਹੈ ਉਹ ਹੀ ਕਿ ਇਹ ਰਿਫਲੈਕਟ ਕਰਦਾ ਲਾਈਟ ਨੂੰ ਤੇ ਇਹਦੀ ਸਕੇਲ ਤੇ ਲਾਈਟ ਪੈ ਰਹੀ ਹੁੰਦੀ ਹੈ 0 ਡਿਗਰੀ ਤੇ 0 ਪੁਆਇੰਟ ਤੇ ਜਦੋਂ ਇਹ ਰੋਟੇਟ ਹੁੰਦਾ ਤਾਂ ਨਾਲ ਉਹਨਾਂ ਦਾ ਮਿਰਰ ਵੀ ਰੋਟੇਟ ਹੋਊਗਾ ਤਾਂ ਮਿਰਰ ਦੀ ਰੋਟੇਸ਼ਨ ਨਾਲ ਹੀ ਰਿਫਲੈਕਸ਼ਨ ਆ ਲਾਈਟ ਦੀ ਉਹ ਗਾਂ ਸਕੇਲ ਦੇ ਅਗੇ ਪੁਆਇੰਟ ਤੇ ਪੈ ਰਹੀ ਤੇ ਉਹਦੇ ਨਾਲ ਜਿਹੜੇ ਬਾ ਜਿੱਥੇ ਉਹ ਰਿਫਲੈਕਸ਼ਨ ਪੈ ਰਹੀ ਹੋਊਗੀ ਉੱਥੋਂ ਆਪਾਂ ਨੂੰ ਕਰੰਟ ਦੀ ਮੈਜ਼ਰਮੈਂਟ ਪਤਾ ਲੱਗੇਗੀ ਸਪ੍ਰਿੰਗ ਦਾ ਜਿਹੜਾ ਕੰਮ ਆ ਤੁਹਾਨੂੰ ਦੱਸੀ ਤਾਂ ਰੀਸਟੋਰਿੰਗ ਟਾਰਕ ਦੇ ਨਾਲ ਪਰ ਇਹ ਚ ਨਾਲ ਇੱਕ ਟਰਮ ਆਉਂਦੀ ਸੈਂਸਿਟੀਵਿਟੀ ਉੱਥੇ ਆਪਾਂ ਪੜ੍ਹਦੇ ਨੇ ਕਿ ਸਪ੍ਰਿੰਗ ਆਪਾਂ ਕਿਹੋ ਜਿਹਾ ਲੈਣਾ ਕਿਸ ਤਰ੍ਹਾਂ ਦਾ ਸਪ੍ਰਿੰਗ ਯੂਜ਼ ਕਰਦੇ ਹਾਂ ਤੇ ਦੋ ਤਰ੍ਹਾਂ ਦੀ ਸੈਂਸਿਟੀਵਿਟੀ ਪੜ੍ਹਦੇ ਆ ਦੇ ਵਿੱਚ ਆਪਾਂ ਇੱਕ ਨੂੰ ਬੋਲਦੇ ਕਰੰਟ ਸੈਂਸਿਟੀਵਿਟੀ ਇੱਕ ਹੁੰਦੀ ਹੈ ਵੋਲਟੇਜ ਸੈਂਸਿਟੀਵਿਟੀ ਰਿਲੇਸ਼ਨ ਇਹਦਾ ਕੀ ਹੁੰਦਾ ਵਾ ਡਿਫਲੈਕਸ਼ਨ ਪ੍ਰੋਡਿਊਸ ਵਿਦ ਪਰ ਯੂਨਿਟ ਕਰੰਟ ਪਾਸਿੰਗ ਥਰੂ ਦਾ ਕੈਲਕੂਲੇਟਰ ਕਿੰਨੀ ਡਿਫਲੈਕਸ਼ਨ ਪ੍ਰੋਡਿਊਸ ਕਰ ਰਿਹਾ ਕਰੰਟ ਪ੍ਰੋਡਿਊਸ ਹੁੰਦੇ ਕਰੰਟ ਪਾਸ ਕਰਦੇ ਆ ਤਾਂ ਸੈਂਸਿਟੀਵਿਟੀ ਦਾ ਮਤਲਬ ਹੁੰਦਾ ਕਿ ਜ਼ਿਆਦਾ ਸੈਂਸਿਟਿਵ ਕਦੋਂ ਹੋਏਗਾ ਆਪਣਾ ਡਿਵਾਈਸ ਜਦੋਂ ਉਹ ਚ ਡਿਫਲੈਕਸ਼ਨ ਜ਼ਿਆਦਾ ਆਏਗੀ ਵਿਦ ਸਮਾਲ ਕਰੰਟ ਜਿਹੜਾ ਆਪਾਂ ਚਾਹੁੰਦੇ ਹਾਂ ਇਹਦੇ ਵਿੱਚ ਕਿ ਆਪਣਾ ਡਿਵਾਈਸ ਹੈਗਾ ਇਹ ਜ਼ਿਆਦਾ ਸੈਂਸਿਟਿਵ ਹੋਵੇ ਸਮਾਲ ਤੋਂ ਸਮਾਲ ਕਰੰਟ ਨੂੰ ਵੀ ਸੈਂਸ ਕਰ ਸਕੇ ਤਾਂ ਕਿਵੇਂ ਵਧਾ ਸਕਦੇ ਹਾਂ ਸੈਂਸਿਟੀਵਿਟੀ ਆਪਾਂ ਆਹ ਕਰੰਟ ਦੀ ਵੈਲਿਊ ਭਰ ਦਿਓ ਸਾਰੀ ਚੈੱਕ ਕੀ ਹੈ k phi ਓਵਰ n b a ਫ
पाई कैंसिल हो जाएगा तो रिलेशन आ गया एन बी ए ओवर के। तो करंट सेंसिटिविटी क्या बताई जा सकती है, नंबर ऑफ टर्न्स इंक्रीज करके, मैग्नेटिक फील्ड की स्ट्रेंथ इंक्रीज कर दो, एरिया कॉइल का इंक्रीज कर दो, या के दी वैल्यू डिक्रीज कर दो। तो मोस्टली अपने ज्यादा तुम कहेंगे एप्रोप्रिएट मेथड केड़ा वा, के दी वैल्यू घट रखना वा, स्प्रिंग है लाइट यूज करना, पर इना लाइट नहीं करना वा कि ये रोके ही ना, स्टोरी बना भी ना, बस इना लाइट यूज करना वा कि यह की है कि कॉयल नू थोड़ी बहुत ऑपोजिशन दे, क्योंकि जो बहुत ज्यादा लाइट यूज कर लिया तो की होगा, स्प्रिंग बहुत लाइट है जी कॉयल 90 डिग्री की रुकेगी हमेशा, जिन्होंने फुल स्केल रिफ्लेक्शन बोलते हैं, तो आप चाहें कि पहला रुके उदो, ठीक है, वो स्प्रिंग आप पेपर तो यही लिखना बस कि लाइट स्प्रिंग यूज करता, तो जैसे के दी वैल्यू घट होती है तो सेंसिटिविटी ज्यादा होगी, जब नंबर ऑफ टर्न्स बता दो ये करंट सेंसिटिविटी बच जाती है। पर जी वोल्टेज सेंसिटिविटी होती है वोल्टेज डिफ्लैक्शन प्रोड्यूस पर यूनिट पोटेंशियल डिफरेंस, तो यह जब खोलना कहते हैं आई आर आई ओम्स लॉ के अकॉर्डिंग, आई की वैल्यू भरा तो एक टर्म एक्सट्रा आ जाए बस एन बी ए इन टू आर, तो रिलेशन आ गया अपने कोल एन बी ए ओवर के इन टू आर। तो ये सब ध्यान रखना बस इन कि ये जी सेंसिटिविटी है वोल्टेज सेंसिटिविटी आप जो मतलब वोल्ट मीटर वो सेंसिटिविटी बतानी है आप तो सिर्फ लाइट स्प्रिंग यूज करके कर सकते हैं, नंबर ऑफ टर्न्स बताने वाली सेंसिटिविटी नहीं बढ़ती, क्यों, क्योंकि अपना नंबर ऑफ टर्न्स बताने हैं तो रजिस्टेंस भी बढ़ जाता है, जिन्ने गुना अपना नंबर ऑफ टर्न्स बतावे सेम टाइम्स रजिस्टेंस बढ़ जाना, तो क्या होगा ए भी टू टाइम्स हो गया, ए भी टू टाइम्स हो गया, तो वोल्टेज सेंसिटिविटी सेम रहेगी। तो ये आप वोल्टेज सेंसिटिविटी बताने दो तरीके हैं, या तो मैग्नेटिक फील्ड की स्ट्रेंथ बता दो या फिर स्प्रिंग लाइट यूज कर लो, नंबर ऑफ टर्न्स नहीं बढ़ता मतलब ध्यान रखे, जब आप दोनों रिलेट कर रहे हैं दोनों डिवाइड कर दो वी एस उपर रख के आई एस थले कर, जो मैं डिवाइड करूंगा एन वी ए बाई के वाली टर्म कटी जाऊगी तो उपर रहेगा वन बाय के थले वन रह जाऊगा, नहीं वन बाय के नहीं होगा आर होगा वन बाय आर ओवर वन, या कह लो वी आई एस वी एस बाय आई एस इक्वल टू वन बाय टॉपिक पढ़िया थोड़ा सौखा लगेगा इन समझना। तो आप कह सकते सॉफ्टवेयर की कोर की करती है ऑस्किलेशन खत्म करती है, आप कह सकते बैलेंस बनता वा गलैनोमीटर इतने है मतलब कॉइल तो इतने आगे बैलेंस बन गया एक तो इतने अगर रुकना नहीं है ऑस्किलेट करी जाने इतने आप कहना एक जगह से रुके आगे तो हफ्ता पहले अंदर सॉफ्टवेयर की कोर भरती सॉफ्टवेयर की कोर से करंट बन जाते जिन्होंने की बोलते हैं इंडक्शन पढ़ के आए आप एडी करंट बन जाते क्योंकि यह ऑस्किलेट कर रहे आसे पास मैगनेटिक फील्ड का मैगनेटिक फ्लक्स है जी कोर लिंक कर रही है चेंज हो रही है चेंजिंग फ्लक्स की रुके एडी करंट बन जाते लेंस रूल के अकॉर्डिंग की होता लेंस रूल लॉ के अकॉर्डिंग कि जेड़ा इन प्रोड्यूस कर रहा वा उसकी इन्हें ऑपोजिशन करनी होती है तो हम की होगा जेडे एडी करंट कहते करके प्रोड्यूस हो ऑस्किलेशन करके फ्लक्स की चेंज करके हम फ्लक्स की चेंज की होनी है ऑपोजिशन तो फ्लक्स की चेंज की तो ऑपोजिशन होगी तो जी ऑस्किलेशन आोक दू जमा ईम फंड यूज जी हुई है तो जब कह बिल्कुल एको जगह पर आके रुकूगा कॉयल जी होगी जो मिरर है तो मिरर भी ऑस्किलेट कर नहीं करूगा जो आप हम पॉइंटर वाली यूज करते हैं लैब के पॉइंटर बिल्कुल एक थान से रुकूगा अगर वो एक जगह खड़ के ऑस्किलेट करना हट जाऊगा इन बोलते डेड बीट्स जो प्रोसैस है बोलते डेड बीट्स बीट्स में डेड कर देंगे आप सॉफ्टवेयर की कोर यूज करके उन्होंने ऑस्किलेशन खत्म हो जाती मेन दो तीन पॉइंट दसने कि एडी करंट प्रोड्यूस हो जाती है इंडक्शन हो जाती है इलेक्ट्रोमैटिक इंडक्शन तो एडी करंट की करते हैं फ्लक्स की चेंज की ऑपरेशन करते हैं तो वो लेंस रूल के अकॉर्डिंग फ्लक्स की चेंज की तो ऑपरेशन होगी तो जी बीट्स ऑस्किलेट करा रही थी जिस करके इंडक्शन हो रही थी तो उन्होंने ऑपरेशन हो जानी है तो ऑपरेशन करके जी कॉइल एको जगह पर आगे रुकूगी एक पॉइंट से।
ਆਪਣੀ ਜਿਹੜੀ ਰੀਡਿੰਗ ਆ ਉਹ ਹੁਣ ਲੈਣੀ ਸੌਖੀ ਹੋਏਗੀ। ਬਸ ਆਹ ਚੀਜ਼ਾਂ ਇਹ 'ਚ ਦੱਸ ਗਿਆ ਮਹੀਨੇ ਦੇ ਦਿਮਾਗ 'ਚ। ਜਿਹੜਾ ਟੋਰਸ਼ਨ ਹੈਂਡ ਆ ਇਹ ਇਹਦਾ ਕੰਮ ਹੁੰਦਾ ਜੀਰੋ ਇਹਦਾ ਰਿਮੂਵ ਕਰਨਾ। ਕਈ ਵਾਰ ਆਪਣਾ ਜਿਹੜਾ ਪੁਆਇੰਟਰ ਹੁੰਦਾ ਨਾ ਜਾਂ ਪੁਆਇੰਟਰ ਜਾਂ ਮਿਰਰ ਹੈ ਜੀਰੋ 'ਤੇ ਨਹੀਂ ਹੁੰਦਾ ਬਿਲਕੁਲ, ਤਾਂ ਇਹਨੂੰ ਆਪਾਂ ਥੋੜ੍ਹਾ ਜਿਹਾ ਰੋਟੇਟ ਕਰਵਾ ਕੇ ਕਰ ਦੇਣਾ ਹੁੰਦਾ ਬਿਲਕੁਲ ਜੀਰੋ 'ਤੇ ਸੈੱਟ ਕਰ ਦਿੰਦਾ, ਤਾਂ ਇਹਦਾ ਕੰਮ ਨਹੀਂ ਹੁੰਦਾ। ਬਾਕੀ ਲਿਖਣ ਦਾ ਬਹੁਤ ਮਾੜਾ ਮੈਥਡ, ਤੁਹਾਨੂੰ ਪੜ੍ਹਨਾ ਹੀ ਪੈਣਾ ਠੀਕ ਹੈ। ਤੁਹਾਨੂੰ ਸਮਝਾਉਂਦਾ ਮੈਂ ਕੰਮ ਕਿਵੇਂ ਕਰ ਰਿਹਾ, ਲਿਖਣਾ ਕਿਵੇਂ ਆ, ਵਰਡਿੰਗ ਕਿਵੇਂ ਯੂਜ ਕਰਨੀ ਹੈ, ਅਤੇ ਉਹਦੇ ਲਈ ਤੁਹਾਨੂੰ ਬੁੱਕ ਤੋਂ ਜਾਂ ਨੋਟਸ ਤੋਂ ਪੜ੍ਹਨਾ ਪਊਗਾ ਜਿਵੇਂ। ਹੁਣ ਦੇਖੋ ਇਹ ਗਲਵੈਨੋਮੀਟਰ ਜਿਹੜਾ ਡਿਵਾਈਸ ਬਣਿਆ ਇਹਦਾ ਮੇਨ ਕੰਮ ਕੀ ਆ, ਤਾਂ ਗਲਵੈਨੋਮੀਟਰ ਦਾ ਮੇਨ ਕੰਮ ਆ ਕਰੰਟ ਦੀ ਮੈਜ਼ਰਮੈਂਟ ਕਰਨਾ ਨਹੀਂ ਗਾ, ਇਹਦਾ ਮੇਨ ਕੰਮ ਆ ਕਰੰਟ ਦੀ ਸੈਂਸ ਕਰਨਾ ਸਿਰਫ। ਸੈਂਸ ਦਾ ਮਤਲਬ ਸਿਰਫ ਚੈੱਕ ਕਰਨਾ ਕਿ ਕਰੰਟ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਕਿਉਂਕਿ ਇਹਦੀ ਜਿਹੜੀ ਮੈਜ਼ਰਮੈਂਟ ਆ ਬਹੁਤ ਹੀ ਸਮਾਲ ਆ। ਇੱਥੇ ਆਪਾਂ ਕਲਮ ਪੜ੍ਹਦੇ ਹੁੰਦੇ ਹਾਂ ਜਿਹਨੂੰ ਫਿਗਰ ਆਫ ਮੈਰਿਟ ਕਹਿੰਦੇ ਹਾਂ ਆਪਾਂ, ਜਾਂ ਇੱਕ ਆਪਾਂ ਟਰਮ ਪੜ੍ਹਦੇ ਇਹਦੇ ਵਿੱਚ ਫੁੱਲ ਸਕੇਲ ਰਿਫਲੈਕਸ਼ਨ, ਦੋ ਟਰਮ ਵਿੱਚ ਆਉਣਗੀਆਂ। ਫੁੱਲ ਸਕੇਲ ਰਿਫਲੈਕਸ਼ਨ ਕਰੰਟ ਹੁੰਦਾ ਹੈ ਕੀ ਹੁੰਦਾ, ਫੁੱਲ ਸਕੇਲ ਰਿਫਲੈਕਸ਼ਨ ਕਰੰਟ ਕਿ ਮੈਕਸੀਮਮ ਕਰੰਟ, ਜਿਵੇਂ ਗਲਵੈਨੋਮੀਟਰ ਦੀ ਮੋਸਟਲੀ ਜੀਰੋ ਇੱਥੇ ਹੁੰਦੀ ਹੈ, ਲੈਬ 'ਚ ਦੇਖਦੇ ਹਾਂ ਇਹ ਦੋਨੋਂ ਪਾਸਿਓਂ ਕਰੰਟ ਦੀ ਇੰਡੀਕੇਸ਼ਨ ਦੇ ਰਿਹਾ ਹੁੰਦਾ। ਇੱਧਰ ਮੰਨ ਲਓ ਇਹਦੀ ਜਿਹੜੀ ਤੁਸੀਂ ਦੇਖੋਗੇ ਲੈਬ ਦੇ ਵਿੱਚ, ਤਾਂ ਇੱਥੇ ਜਿਹੜਾ ਹੋਏਗਾ ਮਤਲਬ ਡਿਵੀਜ਼ਨ 'ਚ ਲਿਖੀਆਂ ਹੁੰਦੀਆਂ ਮੋਸਟਲੀ, ਜਿਵੇਂ 10, 20 ਅਤੇ 30 ਐਂ ਲਿਖਿਆ। ਹੁਣ ਜੇ 30 ਡਿਵੀਜ਼ਨ 'ਤੇ ਪਹੁੰਚ ਗਿਆ ਤਾਂ ਇਹ ਫੁੱਲ ਸਕੇਲ ਰਿਫਲੈਕਸ਼ਨ 'ਤੇ ਪਹੁੰਚ ਗਿਆ ਅੱਧੀ 'ਤੇ, ਤਾਂ ਉਹ ਜਿਹੜਾ ਜਿੱਥੇ ਮੈਜ਼ਰਮੈਂਟ ਕਰ ਰਿਹਾ ਕਰੰਟ ਦੀ ਫੁੱਲ ਸਕੇਲ 'ਤੇ ਵੱਧ ਤੋਂ ਵੱਧ, ਉਹਨੂੰ ਕੀ ਬੋਲਦੇ ਨੇ ਆਪਾਂ, ਫੁੱਲ ਸਕੇਲ ਰਿਫਲੈਕਸ਼ਨ ਦਾ। ਕਿਵੇਂ ਮੈਚ ਕਰੀਦਾ ਇਹ ਕਿ ਮੰਨ ਲਓ ਇਹਦੀ ਫਿਗਰ ਆਫ ਮੈਰਿਟ ਕੀ ਹੁੰਦੀ ਆ, ਇੱਕ ਡਿਵੀਜ਼ਨ ਦਾ ਜਿਹੜਾ ਕਰੰਟ ਆ, ਮੰਨ ਲਓ ਇੱਥੇ 10 ਡਿਵੀਜ਼ਨਸ ਆ, ਇੱਕ ਡਿਵੀਜ਼ਨ ਦਾ ਜਿਹੜਾ ਕਰੰਟ ਮੈਜ਼ਰਮੈਂਟ ਆ ਉਹ ਕੀ ਬੋਲਿਆ ਜਾਂਦਾ ਫਿਗਰ ਆਫ ਮੈਰਿਟ। ਮੰਨ ਲਓ 10 μA ਇੰਨਾ ਕੀ ਹੁੰਦਾ, ਬਹੁਤ ਥੋੜ੍ਹਾ ਦੇਖੋ μA, ਤਾਂ 10 μA ਦਾ ਮਤਲਬ ਇੱਕ ਡਿਵੀਜ਼ਨ ਜਿਹੜੀ 10 μA ਮੈਚ ਕਰਦੀ ਆ, ਅਤੇ 30 ਡਿਵੀਜ਼ਨਸ ਕਿੰਨੀਆਂ ਕਰਨਗੀਆਂ ਇਹਦੀਆਂ, 10 × 30, ਤਾਂ ਮੈਕਸੀਮਮ ਕਰੰਟ ਆ ਦੇ ਵਿੱਚ ਕਿੰਨਾ ਪਾਸ ਕਰਾ ਸਕਦਾ, ਸਿਰਫ 300 μA, ਜਿਹੜਾ ਕਿ ਬਹੁਤ ਹੀ ਥੋੜ੍ਹਾ। ਪਰ ਆਪਣੇ ਜਿਹੜੇ ਪ੍ਰੈਕਟੀਕਲ ਸਰਕਿਟਸ ਹੁੰਦੇ ਆ ਉਹਨਾਂ 'ਚ ਜਿਹੜਾ ਕਰੰਟ ਆ ਉਹ ਬੀਅਰ ਦੇ ਵਿੱਚ ਹੁੰਦਾ, ਜਾਂ ਮਿਲੀ ਬੀਅਰ ਜਾਂ ਬੀਅਰ ਜਾਂ ਬੀਅਰ ਤੋਂ ਵੀ ਜ਼ਿਆਦਾ ਹੁੰਦਾ, ਤਾਂ ਉਦੋਂ ਫਿਰ ਆਪਾਂ ਕਰਦੇ ਇਹਨੂੰ ਯੂਜ਼ ਨਹੀਂ ਕਰ ਸਕਦੇ, ਇਹ ਸਿਰਫ ਉਹ ਜਿਹੜਾ ਯੂਜ਼ ਹੁੰਦਾ ਤਾਂ ਜਿੱਥੇ ਆਪਾਂ ਸਿਰਫ ਇੰਡੀਕੇਟ ਕਰਨਾ ਕਿ ਕਰੰਟ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਚੈੱਕ ਕਰਨਾ, ਠੀਕ ਹੈ, ਮੈਜ਼ਰਮੈਂਟ ਨਹੀਂ ਕਰਨੀ ਆਪਾਂ। ਇਸ ਸੈਂਸ ਇੱਕ ਸੈਂਸਿਟਿਵ ਡਿਵਾਈਸ ਆ ਜਿਹੜਾ ਸਿਰਫ ਚੈੱਕ ਪਤਾ ਕਰਦਾ ਕਿ ਕਰੰਟ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਜਿਵੇਂ ਆਪਾਂ ਰੀਡਸਟੋਨ 'ਚ ਪੜ੍ਹਦੇ ਹਾਂ, ਠੀਕ ਹੈ, ਜਾਂ ਆਪਾਂ ਲੈਬ ਦੇ ਵਿੱਚ ਪ੍ਰੈਕਟੀਕਲ 2 ਦਿਨ ਕੀਤੇ ਟੈਂਸ਼ਨ ਮੀਟਰ ਅਸੀਂ ਕੱਟ ਸੀ, ਤਾਂ ਉਹਨਾਂ ਸਾਰਿਆਂ 'ਚ ਯੂਜ਼ ਹੁੰਦਾ ਵਾ, ਇੱਥੇ ਆਪਾਂ ਜਸਟ ਚੈੱਕ ਕਰਨਾ ਹੁੰਦਾ ਕਿ ਕਰੰਟ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਤਾਂ ਫਿਰ ਇਹਨੂੰ ਵਰਤਦਾ ਕਿਵੇਂ ਆਪਾਂ ਦੇਖੋ, ਜੇ ਆਪਾਂ ਕਰੰਟ ਦੀ ਮੈਜ਼ਰਮੈਂਟ ਲਈ ਯੂਜ਼ ਕਰਨਾ ਤਾਂ ਫਿਰ ਕੀ ਰਵੇਗਾ, ਫਿਰ ਇਹਨੂੰ ਆਪਾਂ ਕਨਵਰਟ ਕਰਾਂਗੇ। ਦੋ ਤਰ੍ਹਾਂ ਦੀ ਕਨਵਰਜਨ ਹੈ ਜੀ, ਕਨਵਰਜਨ ਇੰਟੂ ਐਮੀਟਰ ਅਤੇ ਕਨਵਰਜਨ ਇੰਟੂ ਵੋਲਟਮੀਟਰ। ਜੇ ਕਰੰਟ ਦੀ ਮੈਜ਼ਰਮੈਂਟ ਵਾਸਤੇ ਆਪਾਂ ਯੂਜ਼ ਕਰਨਾ ਤਾਂ ਉਹਨੂੰ ਐਮੀਟਰ 'ਚ ਕਨਵਰਟ ਕਰ ਲਵਾਂਗੇ, ਅਤੇ ਜੇ ਆਪਾਂ ਪੋਟੈਂਸ਼ੀਅਲ ਡਿਫਰੈਂਸ ਦੀ ਮੈਜ਼ਰਮੈਂਟ ਵਾਸਤੇ ਯੂਜ਼ ਕਰਨਾ ਇਹਨੂੰ ਤਾਂ ਆਪਾਂ ਵੋਲਟਮੀਟਰ 'ਚ ਕਨਵਰਟ ਕਰ ਲਵਾਂਗੇ। ਤੁਹਾਨੂੰ ਕਨਵਰਜਨ ਕਰਨ ਲਈ ਆਪਾਂ ਥੋੜ੍ਹੀਆਂ ਚੇਂਜਸ ਕਰਨੀਆਂ ਪੈਣੀਆਂ ਇਹਦੇ ਵਿੱਚ, ਥੋੜ੍ਹੀਆਂ ਇੱਕ ਤੋਂ ਤਾਂ ਚੇਂਜਸ ਕਿਉਂ ਕਰਨੀਆਂ ਪੈਣੀਆਂ, ਪਹਿਲਾਂ ਇਹ ਸਮਝਾਉਣੀ ਚਾਹੀਦੀ ਆਪਾਂ ਕਾਹਤੋਂ ਲੋੜ ਪੈ ਰਹੀ ਹੈ। ਅਤੇ ਕੁਸ਼ਚਨ ਤੁਹਾਨੂੰ ਲਿਖਾਇਆ ਗਿਆ, ਇੱਕ ਵਾਰ ਥੋੜ੍ਹਾ ਜਿਹਾ ਦੇਖੋ ਤੁਸੀਂ। ਮੰਨ ਲਓ ਕੋਈ ਇੱਕ ਆਪਣਾ ਡਿਵਾਈਸ ਆ, ਰਜਿਸਟਰ ਆ, ਕੋਈ ਬਲਬ ਆ, ਇਹਨੂੰ ਬੈਟਰੀ ਨਾਲ ਜੋੜਿਆ ਹੈ ਆਪਾਂ, ਤਾਂ ਇੱਥੇ ਆਪਾਂ ਕੀ ਹੈ ਮੰਨ ਲਓ ਕਰੰਟ ਦੀ ਮੈਜ਼ਰਮੈਂਟ ਕਰਨੀ ਹੈ, ਤਾਂ ਕਰੰਟ ਦੀ ਮੈਜ਼ਰਮੈਂਟ ਵਾਸਤੇ ਡਿਵਾਈਸ ਨੂੰ ਸੀਰੀਜ਼ ਚਲਾਉਣਾ ਪੈਂਦਾ, ਤਾਂ ਕਿ ਜਿੰਨਾ ਕਰੰਟ ਬਲਬ ਨੂੰ ਮਿਲ ਰਿਹਾ ਉਨਾ ਹੀ ਇਹਦੇ ਵਿੱਚ ਦੀ ਲੰਘੇ, ਫਿਰ ਹੀ ਆਪਾਂ ਮੈਜ਼ਰਮੈਂਟ ਹੋਊਗੀ ਨਾ। ਤਾਂ ਜੇ ਆਪਾਂ ਗਲਵੈਨੋਮੀਟਰ ਡਾਇਰੈਕਟਲੀ ਲਾ ਦਾਂਗੇ ਇੱਥੇ ਤਾਂ ਕਹਿੰਦੇ ਕੀ ਹੋਊਗਾ, ਇੱਥੇ ਦੋ ਇਹਦੀਆਂ ਡਰੋਬੈਕਸ ਹੋਣਗੀਆਂ, ਇੱਕ ਤਾਂ ਇਹ ਫੁੱਲ ਸਕੇਲ 'ਤੇ ਚਲਾ ਜਾਊਗਾ ਕਿਉਂਕਿ ਕਰੰਟ ਲਾਰਜ ਚੱਲਦਾ ਪਿਆ, ਇਹਦੀ ਕਰੰਟ ਦੀ ਮੈਜ਼ਰਮੈਂਟ ਕੀ ਹੈ ਬਹੁਤ ਸਮਾਲ ਆ, ਤਾਂ ਇਹਦੀ ਜਿਹੜਾ ਪੁਆਇੰਟਰ ਹੋਊਗਾ ਨਾ ਉਹਦੇ ਨਾਲ ਫੁੱਲ ਸਕੇਲ 'ਤੇ ਪਹੁੰਚ ਜਾਊਗਾ, ਉਹ ਕੋਈ ਮੈਜ਼ਰਮੈਂਟ